बोले सोने हाल सास भी अकाल। सत श्रीकाल, मनुष्य पाल जाली, हमेशा की तरह एवरी ट्यूजडे 11 तो 12 ऑलवेज मैं लुक फॉरवर्ड कर दिना कि अपने लोग इन्ने जुड़े ने प्रोग्राम के नाल बड़े साल तो आंदा अपने हुण डॉक्टर राजी साहब नाल कर रहे हैं तकरीबन महीना डेढ़ महीने तो काफ़ी कॉल आते हैं। मैं पहला डॉक्टर जी उन्होंने स्वागत करने तो पहला मैं नंबर रिपीट कर देना 0121551001 ते तुसीं कॉल करो और नंबर स्क्रीन के उपर भी हैगा। अगर मैं हमेशा कहना ना तुसीं प्रोग्राम डॉक्टर जी ने गल करनी है तो प्रोग्राम के बीच तुसीं कॉल करो। अगर तुसीं सिर्फ बाद विच गल करनी है जदों तुसीं साडे कॉल सेंटर नूं कॉल करदे हो उन्होंने तुसीं दस दो कि तुसीं शोज गल करनी चाहते हो कि तुसीं डॉक्टर जी नाल बात गल करनी पई है इन्ना तुसीं दस दो क्योंकि कॉल बहुत बहुत जास्ती हुंदे ने। हुण थोड़े वीकां दा एक्सपीरियंस हो गया लाइन बहुत बिजी हुंदी पर वी कोल इनफ लाइन्स तुहानूं इनगेज मिलनी नहीं चाहिए। अगर बाई चांस मिले प्लीज़ कीप ट्राइंग वेरी इंपोर्टेंट तुसीं रात नूं 10 बजे तक कॉल कर सकते हो। जी डॉक्टर साहब वेलकम जी थोड़े शो ते। हाँ जी वाहिगुरु जी का खालसा वाहिगुरु जी की फतेह। यह तो बोलना तुसी ते मैं तो बोल के टाइम नहीं जाया करना लोगों का बड़ी डॉक्टर साहब केड़े केड़े मुद्दे ते गल कर रहे हो अज। हाँ जी अज मुद्दा हैगा जी आर्थराइटिस। क्या बात है भाजी क्या बात है लोकी बहुत सफर कर रहे हैं तो बहुत ज्यादा तकलीफ लोगों को बहुत ज्यादा है। हाँ जी ये पता कि जब तुम गल करो ना फिर हर बंदा कहता है मन भी हैगी मन भी हैगी मन भी हैगी है। हाँ जी आम ही है बीमारी स्पेशली जो थोड़े बुजुर्ग हो जाता है ना उम्र बढ़ जाती है ते खास करके बीमारी पैदा हो जाती है। पर बहुत इंपोर्टेंट ये भी एक तरह की जिदा दी होर बीमारियां डायबिटीज हार्ट दी होई किडनी दी लिवर दी ते ये भी बड़ी बीमारी वड्डी है सब भी इदा जिहड़े एक दूजे के पिछे लग जाती है। असीं गल करन तो पहले एक ना किसी ने मैंने पूछा सी होमोग्लोबिन का ते उहना दी ना लो हो जाती है पहला तो दसो वो लो क्यों होंगी है। हाँ जी सो हीमोग्लोबिन होंगी है रेड ब्लड सैल जो बनते हैं खून के उन्होंने हीमोग्लोबिन होंगी है एक प्रोटीन ते ये ऑक्सीजन नूं बाइंड करती है। ठीक है ते ऑक्सीजन बाइंड करने नूं लोड़ हुंदी है आयरन दी हीमोग्लोबिन विच खास आयरन हुंदा है ते जदों तुहाडी डाइट विच आयरन घट जांदा है फिर हीमोग्लोबिन पूरी बनती नहीं इस करके तो पूरी ऑक्सीजन नहीं चक सकती फिर तुसीं थके थके हो रहिंदे हर वेले ते ब्रीदिंग दी प्रॉब्लम हुंदी है डिफिकल्ट। हाँ साह भी चढ़दा फिर बंदे नूं। हाँ जी क्योंकि ऑक्सीजन पूरी मिलती नहीं हैगी शरीर नूं ऑक्सीजन तो हर वेले हरेक सैल बॉडी ने ऑक्सीजन चाहिए है तो वह खून पहुँचा हीमोग्लोबिन के राह पहुँचा है हरेक सैल में सो जो आयरन की कमी हो जाती हीमोग्लोबिन घट जाता है तो फिर ऑक्सीजन पूरी मिलती नहीं सैल सो ये खास कोई इमरजेंसी नहीं हैगी जाने के इज नॉट एन इमरजेंसी कुछ खा पी लो। हाँ जी उन्हें एनर्जी थोड़ी बढ़ जाएगी तो यह लोंग टर्म सोल्यूशन या फिर तुम आयरन का टॉनिक लो तो वह थोड़ा आयरन लैवल अप कर देगी। ਪਹਿਲਾਂ ਕੋਈ ਪਤਾ ਲੱਗਦਾ ਸਿੰਪਟਮਸ ਹੈਗੇ ਸਿੰਪਟਮਸ ਇਹਦੇ ਖਾਸ ਇਹੀ ਆ ਵੀ ਤੁਹਾਨੂੰ ਹਰ ਵੇਲੇ ਥੱਕੇ ਥੱਕੇ ਰਹਿੰਦੇ ਆ ਥੋੜ੍ਹਾ ਜਿਹਾ ਸਾਹ ਜਿਹਾ ਚੜ੍ਹਦਾ ਥੋੜ੍ਹਾ ਜਿਹਾ ਤੁਰਦੇ ਤਾਂ ਸਾਹ ਚੜ੍ਹਨ ਲੱਗ ਪੈਂਦਾ ਸੋ ਇਹਦਾ ਬਲੱਡ ਟੈਸਟ ਕਰਾਉਣਾ ਪੈਂਦਾ ਤਾਂ ਉਹ 'ਚ ਪਤਾ ਲੱਗ ਜਾਂਦਾ ਵੀ ਹੀਮੋਗਲੋਬਿਨ ਦੀ ਕਮੀ ਆ। ਵੈਰੀ ਨਾਈਸ ਚਲੋ ਮੈਨੂੰ ਕਿਸੇ ਨੇ ਸਵਾਲ ਪੁੱਛਿਆ ਸੀ ਹੋਪ ਤੁਹਾਨੂੰ ਆਂਸਰ ਮਿਲ ਗਿਆ ਹੋਵੇਗਾ ਅਗਰ ਤੁਹਾਡੇ ਦਿਮਾਗ 'ਚ ਕੋਈ ਹੋਰ ਸਵਾਲ ਹੈਗਾ ਤੁਸੀਂ ਕਾਲ ਕਰਕੇ ਡਾਕਟਰ ਸਾਹਿਬ ਨੂੰ ਪੁੱਛ ਸਕਦੇ ਹੋ। ਜੀ ਡਾਕਟਰ ਸਾਹਿਬ ਪਹਿਲਾਂ ਹੁਣ ਤੁਸੀਂ ਆਂਸਰ ਵਿੱਚ ਦੇ ਆਪਾਂ ਗੱਲ ਕਰਨੀ ਹੈ ਇਹ ਸਭ ਤੋਂ ਪਹਿਲਾਂ ਮੈਨੂੰ ਦੱਸੋ ਏਜ ਰਿਲੇਟਿਡ ਹੈਗੀ ਹੈ। ਏਜ ਰਿਲੇਟਡ ਇਸ ਕਰਕੇ ਹੈ ਭਾਜੀ ਕਿਉਂ ਕਿ ਤੁਹਾਡੀ ਸਾਰੀ ਉਮਰ ਤੁਸੀਂ ਆਪਣੀ ਡਾਇਟ ਗਲਤ ਰੱਖਦੇ ਆ। ਹਾਂਜੀ ਅਤੇ ਉਹ ਕੋਈ ਨਾ ਕੋਈ ਬਿਮਾਰੀ ਤਾਂ ਪੈਦਾ ਹੋਣੀ ਹੁੰਦੀ ਹੈ ਜਦੋਂ ਤੁਸੀਂ ਯੰਗ ਉਮਰ ਹੁੰਦੇ ਆ ਤੁਹਾਡੀ ਬਾਡੀ ਕੋਪ ਕਰਦੀ ਰਹਿੰਦੀ ਹੈ ਚੱਲਦਾ ਰਹਿੰਦਾ ਇੰਜਨ ਚੱਲਦਾ ਰਹਿੰਦਾ ਗਲਤ ਖਾਦਾ ਹੋਵੇ ਹਾਜ਼ਮ ਕਰ ਲੈਂਦੇ ਬਾਡੀ ਕਿਉਂਕਿ ਤੁਹਾਡੀ ਬਾਡੀ ਵਿੱਚ ਐਨਜ਼ਾਈਮ ਜਿਹੜੇ ਆ ਉਹ ਪੈਦਾ ਹੁੰਦੇ ਆ ਮੈਕਸੀਮਮ ਪੈਦਾ ਹੁੰਦੇ ਉਸ ਵੇਲੇ ਉਹ ਖਾਲਾਕ ਨੂੰ ਸਾਰੀ ਜਿੱਦਾਂ ਦੀ ਵੀ ਹੈਗੀ ਉਹਨੂੰ ਹਾਜ਼ਮ ਕਰ ਜਾਂਦੇ ਆ ਜਦੋਂ ਤੁਸੀਂ 40 ਸਾਲ ਦੀ ਉਮਰ ਤੋਂ ਟੱਪ ਜਾਂਦੇ ਆ ਫਿਰ ਤੁਹਾਡੀ ਬਾਡੀ ਵਿੱਚ ਐਨਜ਼ਾਈਮ ਘਟਣ ਲੱਗ ਪੈਂਦੇ ਆ ਅਤੇ ਐਨਜ਼ ਉਹ ਫਿਰ ਜਿਹੜਾ ਤੁਸੀਂ ਹੋਰ ਕੋ ਪਾਉਂਦੇ ਆ ਜਿਹੜਾ ਨਹੀਂ ਇੰਨਾ ਹਜ਼ਮ ਕਰ ਸਕਦੇ ਹੈ ਨਾ ਚੀਜ਼ ਉਹ ਫਿਰ ਨੁਕਸਾਨ ਕਰਨ ਲੱਗ ਪੈਂਦੀ ਸਰੀਰ ਵਿੱਚ ਅਤੇ ਜਦੋਂ ਨੁਕਸਾਨ ਕਰਦੀ ਫਿਰ ਤੁਹਾਡੀ ਜਿਹੜੇ ਜੁਆਇੰਟਸ ਉਹ ਡੈਮੇਜ ਹੋਣ ਲੱਗ ਪੈਂਦੇ ਜੀ ਇਹ ਤੋਂ ਫਿਰ ਸ਼ੁਰੂ ਹੋ ਜਾਂਦੀ ਇੱਦਾਂ ਦੀ ਬਿਮਾਰੀ। ਸੋ ਬੇਸਿਕਲੀ ਆਪਾਂ ਬੰਦੇ ਨੂੰ ਨਾ ਅਸੀਂ ਆਮ ਜਦੋਂ ਬੰਦਾ ਉੱਥੇ ਪਹੁੰਚ ਜਾਂਦਾ ਨਾ ਫਿਰ ਉਹਦਾ ਰਾਜ ਅਸੀਂ ਪਹਿਲਾਂ ਬੇਸ ਨਹੀਂ ਬਣਾਉਂਦੇ ਉਹਦੀ ਗਲਤ ਫੂਡ ਖਾ ਕੇ ਨੁਕਸਾਨ ਕਰਕੇ ਜਿਸਮ ਨੂੰ ਨੁਕਸਾਨ ਪਹੁੰਚਦਾ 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 ਫਿਰ ਉੱਥੇ ਪਹੁੰਚ ਜਾਂਦਾ ਕਿ ਇੱਕਦਮ ਉਹ ਬੰਦਾ ਬਿਮਾਰੀ 'ਚ ਫਸ ਜਾਂਦਾ। ਹਾਂਜੀ ਹਾਂਜੀ ਸੋ ਬਿਮਾਰੀ ਜਦੋਂ ਸ਼ੁਰੂ ਹੁੰਦੀ ਹੈ ਇਹ ਹੌਲੀ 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 ਸ਼ੁਰੂ ਹੁੰਦੀ ਹੈ ਅਤੇ ਬੰਦਾ ਪਹਿਲਾਂ ਤਾਂ ਬੜਾ ਗੌਲਦਾ ਨਹੀਂ ਗੱਲ
ਵੀ ਮੇਰਾ ਸਟਿਫਨੈਸ ਹੋ ਰਹੀ ਜੁਆਇੰਟ ਵਿੱਚ ਜਾਂ ਥੋੜ੍ਹਾ ਜਿਹਾ ਦਰਦ ਹੋ ਰਿਹਾ, ਉਹ ਕਹਿੰਦੇ ਚੱਲ ਕੋਈ ਨਹੀਂ, ਤਾਂ ਕੀ ਹੈ ਉੱਤੇ ਕੋਈ ਟਿਊਬ ਮਲ ਲਓ, ਮਾਲਿਸ਼ ਕਰ ਲਓ, ਸੇਕ ਦੇ ਲਓ, ਹੈ ਨਾ, ਜਾਂ ਕੋਈ ਮਾੜਾ ਮੋਟਾ ਪੇਨ ਕਿਲਰ ਖਾ ਲਓ। ਤਾਂ ਇੱਦਾਂ ਚੱਲਦਾ ਰਹਿੰਦਾ ਚੱਲਦਾ ਰਹਿੰਦਾ, ਪਰ ਅੰਦਰੋਂ ਅੰਦਰ ਬਿਮਾਰੀ ਜਿਹੜੀ ਉਹ ਵੱਧਦੀ ਰਹਿੰਦੀ, ਪ੍ਰੋਗਰੈਸਿਵ ਡਿਜ਼ੀਜ਼ ਆ, ਹੈ ਨਾ। ਅਤੇ ਫਿਰ ਜਦੋਂ ਤੁਸੀਂ ਜਾਂਦੇ ਆ ਜੀ ਪੀ ਕੋਲ, ਮੇਰੇ ਤਾਂ ਦਰਦ ਹੋ ਹੀ ਜਾਂਦਾ ਹੈ ਗੋਡੇ 'ਚ, ਤੇ ਉਹ ਫਿਰ ਤੁਹਾਨੂੰ ਪੇਨ ਕਿਲਰ ਦੇ ਦਿੰਦੇ ਆ, ਤੇ ਤੁਸੀਂ ਪੇਨ ਕਿਲਰ ਤੇ ਲੱਗ ਜਾਂਦੇ ਆ ਹਰ ਰੋਜ਼। ਟੈਂਪਰੇਰੀ ਇਲਾਜ ਹੋਏ ਨਾ, ਟੈਂਪਰੇਰੀ, ਉਹ ਤਾਂ ਤੁਹਾਨੂੰ 4 ਘੰਟੇ ਦਾ ਰਿਲੀਫ ਮਿਲਦਾ ਪੇਨ ਕਿਲਰ ਨਾਲ, ਤੇ ਕਈ ਵਾਰੀ ਉਹ ਰਿਲੀਫ ਮਿਲਦਾ ਵੀ ਨਹੀਂ ਖਾਸ। ਤੇ ਉਹ ਪੇਨ ਕਿਲਰ ਜਿਹੜਾ ਹੈ ਉਹਦੇ 'ਚ ਮੇਨਲੀ ਹੁੰਦੀ ਪੈਰਾਸੀਟਾਮੋਲ ਹੁੰਦੀ ਆ, ਜਾਂ ਕੋਕੋਡਮੋਲ ਜਿਹੜਾ ਪੈਰਾਸੀਟਾਮੋਲ ਪਲੱਸ ਕੋਡੀਨ ਕੀਤਾ ਹੁੰਦਾ। ਤੇ ਇਹ ਦਵਾਈਆਂ ਜਿਹੜੀਆਂ ਖੁਸ਼ਕ ਬਹੁਤ ਹੁੰਦੀਆਂ ਤੇ ਬੋਡੀ ਨੂੰ ਡਰਾਈਨੈਸ ਕਰਦੀਆਂ, ਤੇ ਨਾਲ ਇਹਨਾਂ ਦੇ ਇੱਦਾਂ ਵੀ ਕੌਨਸਟੀਪੇਸ਼ਨ ਹੋ ਜਾਂਦੀ ਕੋਡੀਨ ਦੇ ਕਰਕੇ। ਅਤੇ ਕੋ ਜਦੋਂ ਤੁਸੀਂ ਡਾਕਟਰ ਜਾਂਦੇ ਪਏ, ਮੈਨੂੰ ਤਾਂ ਕੌਨਸਟੀਪੇਸ਼ਨ ਹੋ ਗਈ ਆ, ਉਹ ਫਿਰ ਤੁਹਾਨੂੰ ਕੌਨਸਟੀਪੇਸ਼ਨ ਲਈ ਦਵਾਈ ਦਿੰਦਾ। ਹਾਂਜੀ, ਸੋ ਇੱਦਾਂ ਗਾਹਾਂ 'ਤੇ ਗਾਹਾਂ ਦਵਾਈਆਂ ਵੱਧਦੀਆਂ ਰਹਿੰਦੀਆਂ। ਇਹ ਮੈਨੂੰ ਕਿਸੇ ਨੇ ਪੁੱਛਿਆ ਸੀ, ਹੋ ਉਸਦਾ ਪ੍ਰੋਗਰਾਮ ਦੇਖਦੇ ਹੋਣਗੇ, ਅਤੇ ਉਹਨਾਂ ਦਾ ਮੈਂ ਨਾਮ ਨਹੀਂ ਲੈਂਦਾ, ਅਗਰ ਤੁਸੀਂ ਗੱਲ ਕਰਨੀ ਪਲੀਜ਼ ਕਾਲ ਕਰ ਸਕਦੇ ਹੋ। ਇਹਨਾਂ ਆਈ ਥਿੰਕ 45 ਸਾਲਾਂ ਦੇ ਹੋਣਗੇ, 40-45 ਸਾਲ ਦੇ। ਅਤੇ ਇਹ ਹੁਣ ਜਿੱਦਾਂ ਮੈਂ ਤੁਹਾਨੂੰ ਪੁੱਛਦਾ ਕਿ ਕਿੱਦਾਂ ਕੋਈ ਸਿਮਟਮਸ ਕੀ ਹੁੰਦੇ, ਕਿੱਦਾਂ ਸ਼ੁਰੂ ਹੁੰਦੀ ਹੈ, ਉਹ ਜਦੋਂ ਉੱਠ ਕੇ ਸੁਬਹਾ ਥੱਲੇ ਪੌੜੇ 'ਤੇ ਜਾਣ ਲੱਗੇ ਨਾ, ਤਾਂ ਇੱਕਦਮ ਹੀ ਸਟੱਕ ਹੋ ਗਿਆ ਗੁੱਡ, ਉਹ ਜਿੱਦਾਂ ਨਹੀਂ ਕਿ ਹੁਣ ਹੀ ਸਟਾਰਟ ਹੋਈ ਬਿਮਾਰੀ, ਅਤੇ ਹੁਣ ਉਹ ਸੋਟੀ ਨਾਲ ਚੱਲਦੇ ਨੇ ਕਿ ਇੰਨਾ ਪੇਨ ਹੋ ਰਿਹਾ। ਹਾਂਜੀ ਹਾਂਜੀ, ਇੱਦਾਂ ਹੀ ਆ। ਸੋ ਓਸਟੀਓਆਰਥਰਾਇਟਿਸ ਜਿਹੜੀ ਆ, ਇਹ ਡੀਜੈਨਰੇਟਿਵ ਡਿਜ਼ੀਜ਼ ਆ, ਅਤੇ ਉਹ ਹੌਲੀ ਹੌਲੀ ਜਿਹੜਾ ਇਹ ਤੁਹਾਡੀ ਦੋ ਹੱਡੀਆਂ ਜਿੱਥੇ ਮੀਟ ਕਰਦੀ, ਜਿੱਦਾਂ ਗੋਡੇ 'ਚ ਆ ਨਾ ਲੱਤ ਦੀਆਂ ਹੱਡੀਆਂ, ਉਹਦੇ ਵਿਚਾਲੇ ਇੱਕ ਟਿਸ਼ੂ ਹੁੰਦੀ ਹੈ, ਕਾਰਟਲੀਜ ਕਹਿੰਦੇ ਉਹਨੂੰ, ਅਤੇ ਉਹ ਸੋਫਟ ਕਾਰਟਲੀਜ ਹੁੰਦੀ ਹੈ, ਅਤੇ ਉਹ ਦੋਨਾਂ ਹੱਡੀਆਂ ਨੂੰ ਇੱਕ ਦੋ ਦੇ ਨਾਲ ਨਹੀਂ ਲੱਗਣ ਦਿੰਦੀ, ਕੁਸ਼ਨ ਹੁੰਦਾ ਯਾਨੀ ਕਿ। ਅਤੇ ਜਦੋਂ ਓਸਟੀਓਆਰਥਰਾਇਟਿਸ ਹੋ ਜਾਂਦਾ, ਉਹ ਜਿਹੜਾ ਕੁਸ਼ਨ ਆ ਕਾਰਟਲੀਜ ਘੱਸਦੀ ਰਹਿੰਦੀ ਆ, ਅਤੇ ਉਹ ਇੱਕਦਮ ਇੰਨੀ ਬਰੀਕ ਹੋ ਜਾਂਦੀ ਜਾਂ ਕੰਪਲੀਟਲੀ ਡੈਡ ਹੋ ਜਾਂਦੀ ਹੈ ਨਾ, ਫਿਰ ਉਹ ਹੱਡੀਆਂ ਜਿਹੜੀਆਂ ਉਹ ਇੱਕ ਦੋ ਦੇ ਨਾਲ ਲੱਗਣ ਲੱਗ ਪੈਂਦੀਆਂ, ਹੱਡੀ ਨਾਲ ਹੱਡੀ ਲੱਗਦੀ, ਹਾਂ ਹੱਡੀ ਨਾਲ ਹੱਡੀ ਲੱਗਦੀ ਆ, ਉਸ ਵੇਲੇ ਫਿਰ ਪੇਨ ਬਹੁਤ ਹੁੰਦਾ। ਹਾਂਜੀ, ਅਤੇ ਤੁਸੀਂ ਜਦੋਂ ਤੁਰਦੇ ਹੋ ਉਦੋਂ ਵੀ ਗਰੜ ਗਰੜ ਜਿਹਾ ਆਵਾਜ਼ ਆਉਂਦੀ ਵਿੱਚੋਂ ਕਈ ਵਾਰੀ। ਡਾਕਟਰ ਸਾਹਿਬ, ਤੁਸੀਂ ਸੁਜੈਸਟ ਕਰਦੇ ਹੋ ਪ੍ਰੇਸ਼ਨਾਂ ਦਾ ਕਿ ਕੋਈ ਉਹਦਾ ਇਲਾਜ ਹੋ ਸਕਦਾ? ਇਲਾਜ ਹੋ ਸਕਦਾ ਹੈ, ਸਭ ਕੁਛ ਚੇਂਜ ਕਰਨਾ ਪੈਂਦਾ ਜੀ, ਲਾਈਫ ਸਟਾਈਲ ਚੇਂਜ ਕਰਨਾ ਪੈਂਦਾ, ਡਾਇਟ ਚੇਂਜ ਕਰਨੀ ਪੈਂਦੀ ਹੈ, ਸਪਲੀਮੈਂਟ ਵੀ ਕੁਛ ਦੇਈਦੇ ਆ, ਅਤੇ ਨਾਲ ਤੁਹਾਨੂੰ ਹੋਮਿਓਪੈਥਿਕ ਦਵਾਈ ਦੇਈਦੀ ਆ। ਅੱਛਾ, ਹੋਮਿਓਪੈਥਿਕ ਦਵਾਈ ਦੇ ਨਾਲ ਫਰਕ ਪੈ ਸਕਦਾ ਹੈ? ਪੈਂਦਾ ਜੀ, ਪੈਂਦਾ, ਹਾਂਜੀ, ਬਹੁਤ ਫਰਕ ਪੈ ਜਾਂਦਾ ਹੈ। ਅਤੇ ਜਿੱਥੇ ਲੋਕ ਬਿਲਕੁਲ ਤੰਗ ਆ, ਤੁਰੇ ਨਹੀਂ ਸਕਦੇ ਹੈਗੇ, ਉਹਨਾਂ ਦਾ ਥੋੜ੍ਹਾ ਜਿਹਾ ਰਿਲੀਫ ਮਿਲਣ ਲੱਗ ਪੈਂਦਾ, ਉਹ ਥੋੜ੍ਹੀ ਜਿਹਾ ਆਪਣਾ ਜ਼ਿੰਦਗੀ ਸੋਹਣੀ ਵਿੱਚ ਨਿਗਾ ਸਕਦੇ। ਇਹ ਬਿਮਾਰੀ ਜ਼ਿਆਦਾ ਜੋੜਾਂ ਨੂੰ ਪੈਂਦੀ ਹੈ? ਬਿਲਕੁਲ, ਜੋੜਾਂ ਨੂੰ ਪੈਂਦੀ ਆ, ਅਤੇ ਇਹ ਮੇਨਲੀ ਹੈਗੀ ਜਿਹੜੇ ਲਾਰਜ ਜੁਆਇੰਟਸ, ਜਿੱਦਾਂ ਗੋਡੇ ਹੋਏ ਜਾਂ ਹਿਪ ਜੁਆਇੰਟ ਹੋਇਆ, ਉੱਥੋਂ ਸ਼ੁਰੂ ਹੁੰਦੀ ਆ, ਅਤੇ ਹੋਰਨਾਂ ਜੋੜਾਂ ਵਿੱਚ ਵੀ ਜਾ ਸਕਦੀ ਆ। ਅਤੇ ਇਹਦੇ ਮੇਨ ਸਿਮਟਮ ਇਹੀ ਹੁੰਦੇ ਵੀ ਪਹਿਲਾਂ ਸੋਜ ਪੈਂਦੀ ਆ, ਅਤੇ ਸਟਿਫਨੈਸ ਹੋ ਜਾਂਦੀ ਆ, ਜਾਣੀ ਕਿ ਆਕੜ ਜਾਂਦੇ ਆ ਜੋੜ ਜਿਹੜੇ ਆ, ਅਤੇ ਉਹ ਫਿਰ ਫਲੈਕਸੀਬਿਲਿਟੀ ਘੱਟ ਜਾਂਦੀ ਹੈ, ਫਿਰ ਤੁਸੀਂ ਪੂਰੀ ਤਰ੍ਹਾਂ ਮੋੜ ਨਹੀਂ ਸਕਦੇ ਉਸ ਜੋੜ ਨੂੰ। ਅਤੇ ਬਹੁਤ ਅੱਛੇ, ਪਲੀਜ਼ ਤੁਸੀਂ ਕਾਲ ਕਰੋ ਅਗਰ ਤੁਸੀਂ ਪੁੱਛਣਾ ਚਾਹੁੰਦੇ ਹੋ। ਮੈਂ ਥੋੜ੍ਹੇ ਤੁਹਾਡੇ ਬਿਹਾਫ ਤੋਂ ਸਵਾਲ ਪੁੱਛੀ ਜਾਂਦਾ, ਪਰ ਬੈਸਟ ਹੋ ਗਿਆ ਕਿ ਤੁਸੀਂ ਕਾਲ ਕਰਕੇ ਆਪ ਸਵਾਲ ਪੁੱਛੋ। ਡਾਕਟਰ ਸਾਹਿਬ, ਇਹਦੇ 'ਤੇ ਨਾ ਇਹ ਕਾਫੀ ਸੀਰੀਅਸ ਹੈ, ਕਿਉਂਕਿ ਸੀਰੀਅਸ ਇਨ ਦਾ ਸੈਂਸ ਜਦੋਂ ਕਈ ਲੋਕਾਂ ਦੇ ਹੱਥ ਡਿਸਫਿਗਰ ਹੋ ਜਾਂਦੇ ਨੇ। ਹਾਂਜੀ ਹਾਂਜੀ, ਉਹ ਇੱਦਾਂ ਹੀ ਪਈ, ਰੂਮੇਟੋਇਡ ਆਰਥਰਾਈਟਿਸ ਇੱਕ ਡਿਫਰੈਂਟ ਟਾਈਪ ਆਰਥਰਾਈਟਿਸ ਆ, ਅਤੇ ਉਹਦੇ ਵਿੱਚ ਖਾਸ ਕਰਕੇ ਇੱਦਾਂ ਹੱਥ ਜਿਹੜੇ ਆ ਡਿਸਫਿਗਰ ਹੋ ਜਾਂਦੇ, ਉਂਗਲਾਂ ਵਿੰਗੀਆਂ ਹੋ ਜਾਂਦੀਆਂ, ਹੱਥ ਵਿੰਗੇ ਹੋ ਜਾਂਦੇ ਆ, ਅਤੇ ਉਹ ਫਿਰ ਜਦੋਂ ਨਹੀਂ ਵਰਤਣੇ ਹੱਥ ਤਾਂ ਹਰ ਵੇਲੇ ਵਰਤਣੇ ਪੈਂਦੇ ਆ, ਪੇਨ ਬਹੁਤ ਹੁੰਦਾ ਹੈ, ਅਤੇ ਜ਼ਿੰਦਗੀ ਕੁਛ ਮੁਸ਼ਕਿਲ ਹੋ ਜਾਂਦੀ ਆ। ਅਤੇ ਇੱਦਾਂ ਫਿਰ ਕਈ ਵਾਰੀ ਉਹ ਜੁਆਇੰਟ ਜਿੱਥੇ ਇਫੈਕਟ ਹੁੰਦਾ, ਉੱਥੇ ਹੱਡੀ ਥੋੜ੍ਹੀ ਜਿਹੀ ਥੋੜ੍ਹੀ ਵਧਣੀ ਲੱਗ ਪੈਂਦੀ ਹੈ, ਬੋਨ ਸਪਰ ਬਣ ਜਾਂਦੇ ਆ, ਅਤੇ ਉਹਨਾਂ ਵਿੱਚ ਵੀ ਬਹੁਤ ਪੇਨ ਹੁੰਦਾ ਜੀ। ਅਤੇ ਇਹ ਪਤਾ ਲੱਗਦਾ ਹੈ ਜਾਣੀ ਕਿ ਜਦੋਂ ਤੁਸੀਂ ਫਿਰ ਐਕਸਰੇ ਦੇਣੀ ਪੈਂਦੇ ਆ ਨਾ, ਐਕਸਰੇ ਜਾਂ ਕੋਈ ਸਕੈਨ ਕਰਦੇ ਆ, ਫਿਰ ਪਤਾ ਲੱਗਦਾ ਵੀ ਇਹ ਕਨਫਰਮ ਹੋ ਜਾਂਦਾ ਵੀ ਓਸਟੀਓਆਰਥਰਾਈਟਿਸ ਆ। ਅਤੇ ਇਹਦੇ ਲਈ ਫਿਰ ਡਾਕਟਰ ਤੁਹਾਨੂੰ ਜੀ ਪੀ ਆ ਉਹ ਨੋਨ ਸਟੈਰੋਇਡਲ ਐਂਟੀ ਇਨਫਲੇਮੇਟਰੀ ਡਰੱਗਸ ਦਿੰਦੇ ਆ, ਜਿੱਦਾਂ ਹੋਏ ਨੈਪਰੋਕਸਨ ਹੋਇਆ ਜਾਂ ਆਈਬੂਪ੍ਰੋਫਨ ਹੋਇਆ, ਅਤੇ ਇੱਦਾਂ ਦੀਆਂ ਦਵਾਈਆਂ ਵਰਤਦੇ ਆ, ਅਤੇ ਉਹਨਾਂ ਦਾ ਫਿਰ ਆਪਣਾ ਸਾਈਡ ਇਫੈਕਟ ਹੋ ਜਾਂਦਾ ਜੀ, ਥੋੜ੍ਹੇ ਬਹੁਤੇ ਤਾਂ ਉਹ ਰਿਲੀਫ ਦੇਣਗੇ, ਦਵਾ ਦੇਣਗੇ ਬਿਮਾਰੀ ਨੂੰ, ਪਰ ਹੁਣ ਜਿਹੜੇ ਐਨਸੈਡ ਇਹਨੂੰ ਕਹਿੰਦੇ ਆ, ਇਹ ਅੰਦਰ ਤੁਹਾਡੇ ਜ਼ਖਮ ਕਰ ਦਿੰਦੇ ਆ, ਅਤੇ ਜ਼ਖਮ ਨਾਲ ਉਹ ਬਲੀਡਿੰਗ ਵੀ ਹੋ ਸਕਦੀ ਆ, ਅਤੇ ਇਹਨਾਂ ਸਾਈਡ ਇਫੈਕਟ ਆ। ਅਤੇ ਫਿਰ ਤੁਹਾਨੂੰ ਨਾਲ ਉਹ ਪੀ ਪੀ ਆਈ ਦੇ ਦਿੰਦੇ ਆ, ਉਹਦਾ ਹੁੰਦਾ ਪ੍ਰੋਟਨ ਪੰਪ ਇਨਹਿਬਿਟਰ ਡਰੱਗਸ ਜਿਹੜੇ ਆ, ਉਹ ਮੈਪਰੋਜ਼ੋਲ, ਲੈਂਜ਼ੋਪਰੋਜ਼ੋਲ, ਈਜ਼ੋਮੈਪਰੋਜ਼ੋਲ, ਇੱਦਾਂ ਦੀਆਂ ਦਵਾਈਆਂ ਦਿੰਦੇ ਆ ਉਹ ਫਿਰ ਸਟਮਕ ਨੂੰ ਪ੍ਰੋਟੈਕਸ਼ਨ ਲਈ। ਸੋ ਇੱਕ ਦੋ ਦਵਾਈ ਜਿਹੜੇ ਨੁਕਸਾਨ ਆ ਉਹ ਤੋਂ ਪ੍ਰੋਟੈਕਸ਼ਨ ਕਰਨ ਲਈ ਇੱਕ ਹੋਰ ਦਵਾਈ ਨਾਲ ਹੋਰ ਦਵਾਈ ਜੋੜਦੇ, ਉਹਦੇ ਫਿਰ ਗਾਹਾਂ ਕੋਈ ਆਪਣੇ ਹੋਰ ਸਾਈਡ ਇਫੈਕਟ ਹੋ ਜਾਂਦੇ ਆ। ਸੋ ਇਹ ਕੋਈ ਸਲਿਊਸ਼ਨ ਨਹੀਂ ਹੈਗਾ,
ਮੀਨ ਵਾਇਲ ਉਹ ਜਿਹੜੀ ਬਿਮਾਰੀ ਆ ਉਹ ਪ੍ਰੋਗਰੈਸ ਹੁੰਦੀ ਰਹਿੰਦੀ, ਚੱਲਦੀ ਰਹਿੰਦੀ, ਵੱਧਦੀ ਰਹਿੰਦੀ ਆ। ਹਾਂਜੀ, ਸੋ ਇਹ ਬੜੇ ਟੈਂਪਰਰੀ ਮੈਜਰ ਆ, ਥੋੜ੍ਹੇ ਜਿਹੇ ਘੰਟੇ ਮਾੜਾ ਜਿਹਾ ਰਿਲੀਫ ਮਿਲਦਾ ਜੇ ਮਿਲਦਾ, ਅਤੇ ਨੁਕਸਾਨ ਉਹਦਾ ਦਵਾਈ ਦੇ ਨਾਲ ਹੈਗਾ ਜੀ ਸਾਈਡ ਇਫੈਕਟ ਕਰਕੇ। ਪਰ ਡਾਕਟਰ ਬੜੀ ਇੰਟਰਸਟਿੰਗ ਗੱਲ ਆ, ਹੁਣ ਤੁਸੀਂ ਹੋਮਿਓਪੈਥ ਦਾ ਕਰਦੇ ਹੋ ਇਲਾਜ, ਦੱਸਦੇ ਹੋ ਕਿ ਹੈਗਾ ਇਹਨ ਹੋਮਿਓਪੈਥੀ ਦੀ ਜਿਹੜੀ ਹੈਗੀ ਆ ਕੋਈ ਸਾਈਡ ਇਫੈਕਟ ਨਹੀਂ ਉਹਨਾਂ ਦਾ ਹੁੰਦਾ, ਅਤੇ ਇਹ ਹੁਣ ਇਹ ਬੜਾ ਜ਼ੁਲਮ ਹੋ ਰਿਹਾ ਲੋਕਾਂ ਦੇ ਉੱਪਰ। ਆਮ ਤੁਸੀਂ ਦੇਖੋ ਬੜੇ ਲੋਕਾਂ ਨੂੰ ਪਤਾ ਨਹੀਂ ਹੋਮਿਓਪੈਥਿਕ। ਮੈਂ ਉਮੀਦ ਰੱਖਦਾ ਤੁਸੀਂ ਕਾਲ ਚੈਨਲ ਪਲੀਜ਼ ਆਹ ਪ੍ਰੋਗਰਾਮ ਵਾਚ ਕਰਿਆ ਕਰੋ, ਅਸੀਂ ਡਿਫਰੈਂਟ ਡਿਫਰੈਂਟ ਬਿਮਾਰੀ 'ਤੇ ਗੱਲਬਾਤ ਕਰਿਆ ਕਰਾਂਗੇ, ਜਾਂ ਤੁਸੀਂ ਕਾਲ ਕਰਕੇ ਦੱਸਿਆ ਕਰੋ ਕਿ ਕਿਹੜੀ ਬਿਮਾਰੀ 'ਤੇ ਅਸੀਂ ਡਿਸਕਸ ਕਰੀਏ ਅਤੇ ਅਸੀਂ ਉਹਦੇ ਬਾਰੇ ਗੱਲ ਕਰਾਂਗੇ। ਡਾਕਟਰ, ਹੁਣ ਜਦੋਂ ਤੁਸੀਂ ਜੀ ਪੀ ਦੇ ਹੱਥ ਜਾਂਦੇ ਹੋ, ਉਹ ਜੇ ਮੇਰੇ ਹੁਣ ਦਿਮਾਗ 'ਚ ਗੱਲ ਆਉਂਦੀ, ਉਹਦਾ ਇਲਾਜ ਤਾਂ ਨਹੀਂ ਹੋ ਰਿਹਾ ਲੇਕਿਨ ਸਪਰੈਸ ਹੋ ਰਹੀ ਹੈ ਪੇਨ ਜਿਹੜੀ? ਹਾਂਜੀ ਹਾਂਜੀ, ਬਿਲਕੁਲ ਸਪਰੈਸ਼ਨ ਆ ਇਹ, ਅਤੇ ਇਹ ਹੁਣ ਜਿਹੜੀਆਂ ਸਟਰੋਂਗ ਦਵਾਈਆਂ ਹੈ, ਪਹਿਲਾਂ ਡਾਈਕਲੋਫੈਨਿਕ ਬਹੁਤ ਵਰਤਦੇ ਹੁੰਦੇ ਸੀ, ਅਤੇ ਹੁਣ ਆ 2 ਸਾਲਾਂ ਤੋਂ ਇਹਨਾਂ ਨੂੰ ਪਤਾ ਲੱਗਿਆ ਵੀ ਜਿਹਨਾਂ ਨੂੰ ਡਾਈਕਲੋਫੈਨਿਕ ਅਸੀਂ ਦਿੰਦੇ ਹਾਂ ਉਹਨਾਂ ਨੂੰ ਹਾਰਟ ਦੀ ਬਿਮਾਰੀ ਸ਼ੁਰੂ ਹੋ ਜਾਂਦੀ ਹੈ ਜਾਂ ਹਾਰਟ ਅਟੈਕ ਹੋ ਜਾਂਦਾ ਹੈ। ਹੁਣ ਉਹ ਬਹੁਤ ਕੰਮ ਵਰਤਦੇ ਆ ਇਹ ਡਾਈਕਲੋਫੈਨਿਕ, ਅਤੇ 15 ਸਾਲ ਪਹਿਲਾਂ ਇੱਕ ਬਹੁਤ ਸਟਰੋਂਗ ਦਵਾਈ ਆਈ ਸੀਗੀ ਜ਼ਬਰਦਸਤ, ਉਹਨੂੰ ਵਾਇਓਕਸੀ ਉਹਦਾ ਨਾਮ, ਅਤੇ ਉਹ ਪਹਿਲਾਂ ਕਹਿੰਦੇ ਸੀ ਵਾਹ ਬਈ ਵਾਹ ਇਹ ਇੰਨੀ ਵਧੀਆ ਦਵਾਈ ਆ, ਇੰਨੀ ਸਟਰੋਂਗ ਆ ਨਾ, ਜਾਂ ਤਾਂ ਪੇਨ ਹੋ ਜਾਵੇ। ਅਤੇ ਉਹ ਜਦੋਂ ਲੋਕਾਂ ਨੂੰ ਦੇਣ ਲੱਗੇ ਅਤੇ ਉਹ ਸਾਲ ਦੇ ਅੰਦਰ ਹੀ ਅੰਦਰ ਉਹਨਾਂ ਨੂੰ ਬੰਦ ਕਰਨੀ ਪਈ ਉਹ ਦਵਾਈ, ਕਿਉਂ ਉਹਨਾਂ ਹਾਰਟ ਅਟੈਕ ਬਹੁਤ ਹੁੰਦੇ ਸੀਗੇ। ਹਾਂਜੀ ਹਾਂਜੀ, ਸੋ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਜਦੋਂ ਤੁਸੀਂ ਜੋੜਾਂ ਦੀ ਬਿਮਾਰੀ ਨੂੰ ਦਬਾਉਂਦੇ ਆ ਬਿਮਾਰੀ ਹਾਰਟ 'ਤੇ ਪਹੁੰਚ ਜਾਂਦੀ ਆ। ਹਾਂਜੀ, ਇਹ ਹੁਣ ਹੋਮਿਓਪੈਥਸ ਨੂੰ ਇਹ 100 ਸਾਲ ਪਹਿਲਾਂ ਦਾ ਪਤਾ ਇਸ ਗੱਲ ਦਾ, ਸਾਡੀਆਂ ਪੁਰਾਣੀਆਂ ਹੋਮਿਓਪੈਥੀ ਬੁੱਕ ਉਹਨਾਂ ਵਿੱਚ ਖਾਸ ਲਿਖਿਆ ਵੀ ਜਦੋਂ ਬਿਮਾਰੀ ਜੋੜਾਂ ਤੋਂ ਦਵਾਈ ਜਾਂਦੀ ਆ ਉਹ ਹਾਰਟ ਨੂੰ ਪ੍ਰੋਬਲਮ ਪੈਂਦਾ ਜਾ ਕੇ ਜੀ। ਬਿਲਕੁਲ, ਆਪਾਂ ਗੱਲ ਕਰਦੇ ਹਾਂ, ਤੁਹਾਡਾ ਕਾਲ ਲੈ ਲਈਏ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹੈਲੋ, ਸਤਿ ਸ਼੍ਰੀ ਅਕਾਲ ਜੀ। ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ ਜੀ? ਮੈਂ ਗਲਾਸਕੋ ਤੋਂ ਬੋਲਦਾ ਸੀ, ਆਪਣਾ ਦੂਸਰਾ ਗੱਲ ਕਰਨਾ ਚਾਹੁੰਦਾ ਸੀ ਮੈਂ ਡਾਕਟਰ ਸਾਹਿਬ ਨਾਲ। ਆਪਣਾ ਤੁਹਾਡਾ ਨਾਮ ਕੀ ਭਾਜੀ, ਦੱਸਣਾ ਚਾਹੁੰਦੇ ਹੋ ਨਾਮ ਕਿਹਦੀ? ਤੁਸੀਂ ਸਿੱਧੀ ਉਹਨਾਂ ਦੇ ਨਾਲ ਗੱਲ ਕਰੋ। ਹਾਂਜੀ, ਬੋਲੋ ਜੀ। ਹਾਂਜੀ ਭਾਜੀ, ਦੱਸੋ। ਡਾਕਟਰ ਸਾਹਿਬ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਦੱਸੋ ਜੀ। ਬੜੇ ਸੋਹਣੇ ਲੱਗਦੇ ਹੋ ਗੁਰਸਿੱਖ, ਤੇ ਮੈਂ ਆਪ ਜੀ ਦੇ ਆਪਣਾ ਕੁਐਸਚਨ ਕਰਨਾ ਸੀ। ਇੱਕ ਮੈਂ ਵੈਸੇ ਪ੍ਰੀਸਟ ਹੈਗਾ ਵਾ। ਹਾਂਜੀ ਦੱਸੋ ਜੀ। ਆ ਮੈਂ ਇਸ ਵੇਲੇ ਨਹੀਂ ਕਰ ਰਿਹਾ, ਤੇ ਦੂਆ ਮੇਰੇ ਨਾ ਆਪਣਾ ਜਿਵੇਂ ਮੈਂ ਸੋਚਿਆ ਸੀ ਆਪ ਜੀ ਦਾ ਵੀ ਹੱਥਾਂ ਦੇ ਵਿੱਚ ਥੋੜੀਆਂ ਜਿਹੀਆਂ ਗਿਲਟੀਆਂ ਜਿਹੀਆਂ ਜਿਵੇਂ ਬਣਦੀਆਂ ਨੇ, ਇਹਨਾਂ ਨੇ ਕਹਿੰਦੇ ਗੱਠੀਆ ਕੀ ਗੱਠੀਆ? ਹਾਂਜੀ ਹਾਂਜੀ, ਪਤਾ ਨੀ ਕੀ ਤੁਸੀਂ ਆਸਮਾਨ ਕੁਛ ਵੀ ਕਹਿ ਸਕਦੇ ਹੋ, ਤੇ ਇਹ ਆਪਣਾ ਦੂਆ ਕੋਈ ਦੇਸੀ ਇਲਾਜ ਬਾਰੇ ਮੈਂ ਇਹਦਾ ਪੁੱਛਣਾ ਸੀਗਾ ਆਪ ਜੀ ਤੋਂ ਵੀ ਜਿਸ ਤਰ੍ਹਾਂ ਦਵਾਈਆਂ ਤਾਂ ਮੈਂ ਬਿਲਕੁਲ ਇੱਕ 5-6 ਸਾਲ ਤੋਂ ਵੈਸੇ ਮੈਂ ਯੋਗਾ ਕਰਦਾ ਤੇ ਮੈਨੂੰ ਉਹਦੇ ਨਾਲ ਬਹੁਤ ਜ਼ਿਆਦਾ ਫਰਕ ਹੈ। ਹਾਂਜੀ ਹਾਂਜੀ, ਪਰ ਮੈਂ ਦਵਾਈਆਂ ਦੇ ਚੱਕਰ ਚ ਬੜਾ ਨੀ ਪੈਣਾ ਚਾਹੁੰਦਾ ਕਿ ਮੈਨੂੰ ਡਾਇਬਿਟੀ ਹੈਗੀ ਹੈ। ਹਾਂਜੀ, ਤੇ ਆਪਣਾ 64 ਮੇਰੀ ਉਮਰ ਵੀ ਹੈਗੀ ਹੈ। ਹਾਂਜੀ, ਤੇ ਇਹਦੇ ਵਿੱਚ ਜ਼ਿਆਦਾ ਮੈਨੂੰ ਥੋੜਾ ਜਿਹਾ ਤੁਸੀਂ ਆਪਣਾ ਦੂਸਰਾ ਖਾਣ ਪਾਣ ਬਾਰੇ ਕਈਆਂ ਦੇ ਐਲਕਲਾਈਨ ਹੁੰਦਾ ਹੈ, ਤੇ ਜਿਹੜਾ ਸਾਡਾ ਸਰੀਰ ਆ ਖੂਨ ਵਿੱਚ ਪੀਐਚ ਜਿਹੜਾ ਐਸਿਡਿਟੀ ਜਾਂ ਐਲਕਲਾਈਨ 7.4 ਹੁੰਦਾ। ਹਾਂਜੀ, ਤੇ 7 ਤੋਂ ਥੱਲੇ ਜਿਹੜਾ ਉਹ ਐਸਿਡ ਹੁੰਦਾ, 7 ਤੋਂ ਉੱਤੇ ਐਲਕਲਾਈਨ ਹੁੰਦਾ। ਤੇ ਸੋ ਇੱਦਾਂ ਦੇ ਫੂਡ ਜਿਹੜੇ ਸਬਜ਼ੀਆਂ ਜਾਂ ਫਰੂਟ ਆ ਇਹ ਤਕਰੀਬਨ ਮੋਸਟਲੀ ਐਲਕਲਾਈਨ ਹੁੰਦੇ, ਇਹ ਤੁਹਾਡੇ ਬਿਹਤਰ ਆ। ਤੇ ਜਿਹੜੇ ਐਸਿਡ ਆ ਉਹ ਹੁੰਦੇ ਆ ਮੀਟ ਜਾਂ ਦੁੱਧ ਜਾਂ ਕਣਕ। ਹਾਂਜੀ, ਹਾਂਜੀ, ਹਾਂ ਇਹ ਚਲੋ ਤੁਸੀਂ ਤਾਂ ਨਹੀਂ ਲੈਂਦੇ, ਹੋਰ ਲੋਕ ਲੈਂਦੇ ਆ, ਤੇ ਇਹਨਾਂ ਦਾ ਤੁਹਾਨੂੰ ਨੁਕਸਾਨ ਆ। ਹਾਂਜੀ, ਹੋਰ ਤੁਸੀਂ ਡੀਟੇਲ, ਹੋਰ ਡੀਟੇਲ ਇਨਫੋਰਮੇਸ਼ਨ। ਹਾਂਜੀ, ਸੋ ਕਣਕ ਤੋਂ ਤੁਹਾਨੂੰ ਬਚਣਾ ਪੈਂਦਾ ਜੀ, ਠੀਕ ਹੈ ਜੀ। ਕਣਕ, ਪਰਹੇਜ ਕਰ ਰਹੇ ਤਾਂ ਵਧੀਆ ਗੱਲ ਆ। ਹੋਮਿਓਪੈਥੀ ਦੇ ਨਾਲ ਕੋਈ ਫਰਕ ਪੈ ਸਕਦਾ? ਹੋਮਿਓਪੈਥੀ ਨਾ ਪੈ ਸਕਦਾ, ਤੁਸੀਂ ਫਿਰ ਤੁਹਾਨੂੰ ਕਾਲ ਕਰਾਂਗੇ
ਤੇ ਹੋਰ ਤੁਹਾਨੂੰ ਫਿਰ ਟਾਈਮ ਦੇਵਾਂਗੇ ਕਿਉਂਕਿ ਇੱਥੇ ਟਾਈਮ ਥੋੜਾ ਹੈ। ਹਾਂਜੀ ਹਾਂਜੀ, ਥੈਂਕ ਯੂ ਤੁਹਾਡੇ ਕਾਲ ਕਰਨ ਦਾ, ਕਿਉਂਕਿ ਮੈਂ ਹਮੇਸ਼ਾ ਕਹਿ ਦਿੰਦਾ ਔਨ ਏਅਰ ਖੁੱਲ੍ਹ ਕੇ ਗੱਲ ਨਹੀਂ ਹੁੰਦੀ ਤੇ ਡਾਕਟਰ ਸਾਹਿਬ ਤੁਹਾਨੂੰ ਕਾਲ ਕਰਨਗੇ, ਤੁਸੀਂ ਜਿੱਦਾਂ ਵੀ ਬਿਮਾਰੀ ਆਪਣੀ ਡਿਸਕਸ ਕਰਕੇ ਉਹਨਾਂ ਨਾਲ ਗੱਲ ਕਰ ਲਿਓ। ਥੈਂਕ ਯੂ, ਤੁਹਾਡੀ ਬਹੁਤ ਮਿਹਰਬਾਨੀ ਕਾਲ ਕਰਨ ਦਾ, ਥੈਂਕ ਯੂ ਜੀ, ਸ਼ੁਕਰਾਨਾ। ਤੇ ਜੀ ਡਾਕਟਰ ਸਾਹਿਬ, ਅਸੀਂ ਗੱਲ ਕਰ ਰਹੇ ਸੀ ਉਹਦੀ, ਫਿਰ ਆਪਾਂ ਕਿੱਥੇ ਪਹੁੰਚੇ ਸੀ? ਆਪਾਂ ਜ਼ਿਆਦਾ ਫੂਡ ਦੀਆਂ ਗੱਲ ਕਰ ਰਹੇ ਸੀ ਨਾ, ਬਿਮਾਰੀ ਦੇ ਹੱਥ ਦਾ ਜਿਹੜੇ ਜੋੜਾ ਦਾ ਹੋ ਜਾਂਦਾ। ਹਾਂਜੀ ਹਾਂਜੀ, ਫੂਡ ਸੋ ਫੂਡ ਇੱਦਾਂ ਪਰਹੇਜ਼ ਕਰਨਾ ਚਾਹੀਦਾ ਆ। ਤੁਸੀਂ ਜੇ ਮੈਂ ਤੁਹਾਨੂੰ ਐਗਜ਼ਾਮਪਲ ਦੇਵਾਂ ਨਾ, ਵੀ ਤੁਸੀਂ ਹੁਣ ਤੁਹਾਡੀ ਕਾਰ ਆ, ਉਹਦੇ ਫੋਰ ਸਟ੍ਰੋਕ ਪੈਟਰੋਲ ਪੈਂਦਾ, ਹਾਂਜੀ ਫੋਰ ਸਟਾਰ, ਤੁਸੀਂ 2 ਸਟਾਰ ਪਾਈ ਜਾਓ ਤਾਂ ਇੰਜਨ ਖਰਾਬ ਹੀ ਹੋਣਾ ਨਾ। ਸੋ ਇਹੀ ਗੱਲ ਸਾਡੇ ਸਰੀਰ ਦੀ ਆ, ਇਹਨੂੰ ਹਾਈ ਐਨਰਜੀ ਫੂਡਸ ਚਾਹੀਦੇ ਆ, ਹਾਂਜੀ, ਤੰਦਰੁਸਤ ਰੱਖਣ ਨੂੰ। ਅਤੇ ਜਿਹੜੇ ਪਲਾਂਟਸ ਆ, ਪਲਾਂਟ ਫੂਡ, ਉਹਦੇ ਵਿੱਚ ਖਾਸ ਐਨਜ਼ਾਈਮਸ ਆਪਣੇ ਆਪ ਹੁੰਦੇ ਆ, ਐਨਜ਼ਾਈਮਸ ਜਦੋਂ ਤੁਸੀਂ ਉਹ ਖਾਂਦੇ ਆ ਅਤੇ ਉਹ ਅੱਧੀ ਜਿਹੜੀ ਡਾਈਜੈਸਟਨ ਆ ਉਹ ਖੁਦ ਆਪਣੇ ਆਪ ਕਰ ਲੈਂਦੇ ਆ, ਹਾਂਜੀ, ਜਿਹੜੇ ਐਨਜ਼ਾਈਮ ਪਲਾਂਟ ਦੇ ਵਿੱਚ ਹੁੰਦੇ ਆ। ਅਤੇ ਤੁਹਾਡੀ ਬੋਡੀ ਨੂੰ ਫਿਰ ਅੱਧਾ ਹੀ ਐਫਰਟ ਪਾਉਣਾ ਪੈਂਦਾ ਹੈ ਬਾਕੀ ਦੇ ਹਜ਼ਮ ਕਰਨੇ ਨੂੰ। ਅਤੇ ਜੇ ਤੁਸੀਂ ਡੈਡ ਫੂਡਸ ਖਾਂਦੇ ਆ, ਹਾਂਜੀ, ਜਿੱਦਾਂ ਪ੍ਰੋਸੈਸਡ ਫੂਡਸ ਆ, ਪੈਕਟਾਂ ਵਿੱਚ ਆਉਂਦੇ ਆ ਅਤੇ ਉਹਨਾਂ ਵਿੱਚ ਪ੍ਰਿਜ਼ਰਵੇਟਿਵਸ ਪਾਏ ਹੁੰਦੇ ਆ, ਉਹ ਕੈਮੀਕਲਸ ਪਾਏ ਹੁੰਦੇ ਆ, ਅਤੇ ਉਹਨਾਂ ਵਿੱਚ ਖਾਸ ਹਾਈਡਰੋਜਨੇਟਡ ਫੈਟ ਜਿਹਨੂੰ ਟ੍ਰਾਂਸ ਫੈਟਸ ਕਹਿੰਦੇ ਆ ਨਾ, ਉਹ ਤੇਲ ਨੂੰ ਇੱਦਾਂ ਬਹੁਤ ਗਰਮ ਕਰਕੇ ਉਹਨਾਂ ਨੂੰ ਸੋਲਿਡ ਕਰ ਦਿੰਦੇ ਆ, ਅਤੇ ਉਹ ਸੈਚੂਰੇਟਡ ਫੈਟਸ ਉਹਨੂੰ ਕਹਿੰਦੇ ਆ, ਅਤੇ ਉਹ ਵਿੱਚ ਪਾਉਂਦੇ ਵੀ ਉਹ ਮਨਿਆਦ ਉਹਦੀ ਵੱਧ ਜਾਵੇ, ਹਾਂਜੀ, ਐਕਸਪਾਇਰੀ ਡੇਟ ਉਹਦੀ ਵੱਧ ਜਾਂਦੀ, ਫਿਰ ਜ਼ਿਆਦਾ ਚਿਰ ਤੁਸੀਂ ਸ਼ੈਲਫ 'ਤੇ ਉਹਨੂੰ ਰੱਖ ਸਕਦੇ ਹੋ ਦੁਕਾਨਾਂ ਵਿੱਚ। ਆਪਾਂ ਗੱਲ ਕਰਦੇ ਹਾਂ, ਪਹਿਲੇ ਕਾਲ ਲੈ ਲਈ। ਹੈਲੋ ਜੀ, ਸਤਿ ਸ਼੍ਰੀ ਅਕਾਲ। ਗੁੱਡ ਮਾਰਨਿੰਗ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। I just want to ask you that I feel very tired, very quick. I got diabetic blood pressure. That's why I just want to know that I checked my blood pressure, diabetic is little bit high now because for coronavirus we cannot go too much outside. But now I started to walking, long walk. So I want to know that which type of things we should eat, and you know, if you give suggestion at what is going on, I don't know, understand our health, you know. Haan ji, Pan ji. So main tonu briefly dass sakda ha, ਅਤੇ ਕਿਉਂਕਿ ਲਾਈਵ ਸ਼ੋਅ ਹੈ ਅਤੇ ਜ਼ਿਆਦਾ ਇਨਫੋਰਮੇਸ਼ਨ ਫਿਰ ਆਪਾਂ ਫੋਨ 'ਤੇ ਗੱਲ ਕਰ ਸਕਦੇ ਬਾਅਦ 'ਚ। ਅਤੇ ਤੁਸੀਂ ਇੱਦਾਂ ਵੀ ਤੁਹਾਨੂੰ ਡਾਇਬੀਟੀਸ ਕਰਕੇ ਨਾ ਥਕਾਵਟ ਰਹਿੰਦੀ ਹੈ ਕਿਉਂਕਿ ਤੁਹਾਡੀ ਸ਼ੂਗਰ ਜਿਹੜੀ ਕੰਪਲੀਟਲੀ ਕੰਟਰੋਲ ਵਿੱਚ ਨਹੀਂ ਹੈਗੀ, ਹਾਂਜੀ, ਸੋ ਇਹਦੀ ਕੁਛ ਡਾਇਟ ਐਡਜਸਟ ਕਰਨੀ ਪਏਗੀ। ਪਰ ਤੁਸੀਂ ਜਿਹੜੇ ਵੋਕ ਕਰਦੇ ਹੋ ਬਹੁਤ ਬਹੁਤ ਵਧੀਆ, ਤੁਹਾਨੂੰ ਐਕਸਰਸਾਈਜ਼ ਵੀ ਚਾਹੀਦੀ ਹੈ, ਫਰੈਸ਼ ਏਅਰ ਵੀ ਚਾਹੀਦਾ, ਕਿਉਂਕਿ ਜਿਹੜੀ ਫਿਰ ਐਕਸਰਸਾਈਜ਼ ਸ਼ੂਗਰ ਹੁੰਦੀ ਤੁਹਾਡੇ ਬਲੱਡ ਸਟ੍ਰੀਮ ਵਿੱਚ ਉਹ ਐਕਸਰਸਾਈਜ਼ ਦੇ ਨਾਲ ਸੜ ਜਾਂਦੀ ਹੈ, ਠੀਕ ਹੈ? ਸੋ ਉਹ sorry, whatever I eat, I am very particular in it. Morning time, which awakes, afternoon just 2 bread, salad and this, and evening one chapati, that's it. Not too much, I don't eat. But you know, when you have a diabetic, is, so if I get any information, even ਤੁਸੀਂ ਕਿਹੜੇ ਟੈਬਲੇਟ ਖਾਂਦੇ ਡਾਇਬੀਟਿਸ ਵਾਸਤੇ? I take metformin, morning time losartan, evening esovastatin, that's it. Yeah. ਹਾਂਜੀ ਹਾਂਜੀ, ਸੋ ਤੁਸੀਂ ਰੈਗੂਲਰ ਚੈੱਕ ਕਰਿਆ ਕਰੋ ਆਪਣੀ ਸ਼ੂਗਰ ਤੇ ਰੈਗੂਲਰ ਚੈੱਕ ਬਲੱਡ ਪ੍ਰੈਸ਼ਰ, ਕਿਉਂਕਿ ਕਿਸੇ ਵੇਲੇ ਹਾਂਜੀ ਜ਼ਿਆਦਾ ਹੋ ਜਾਂਦੇ ਫਿਰ ਤੁਹਾਨੂੰ ਨੁਕਸਾਨ ਪਹੁੰਚੇਗਾ। ਹਾਂਜੀ, ਥੈਂਕ ਯੂ ਕਾਲ ਕਰਨ ਦਾ। ਤੁਸੀਂ ਮੈਂ ਦੱਸਿਆ ਸ਼ੋਅ ਤੇ ਓਪਨਲੀ ਡਿਸਕਸ ਨਹੀਂ ਹੁੰਦਾ, ਬਾਅਦ ਤੁਸੀਂ 1-to-1 ਗੱਲ ਕਰ ਸਕਦੇ ਹੋ। ਥੈਂਕ ਯੂ ਫੋਰ ਕਾਲਿੰਗ, ਕੀਪ ਵਾਚਿੰਗ ਦ ਸ਼ੋਅ ਪਲੀਜ਼, ਅਸੀਂ ਇਹਦੇ ਬਾਰੇ ਵੀ ਗੱਲ ਕਰਾਂਗੇ। ਡਾਕਟਰ ਸਾਹਿਬ, ਜਦੋਂ ਹੁਣ ਇੱਦਾਂ ਦੀ ਕੋਈ ਵੀ ਆਪਾਂ ਵਾਪਸ ਗੱਲ ਕਰਨੀ ਆ, ਅੱਜ ਆਪਾਂ ਉਹ ਇੰਪੋਰਟੈਂਟ ਸਬਜੈਕਟ 'ਤੇ ਟੋਕ ਕਰ ਰਹੇ ਹਾਂ, ਮੈਂ ਥੋੜ੍ਹਾ ਜਿਹਾ ਨੂੰ ਫਿਨਿਸ਼ ਕਰਨਾ ਚਾਹੁੰਦਾ। ਇਹ ਜਦੋਂ ਇੱਦਾਂ ਦੀ ਕੋਈ ਬਿਮਾਰੀ ਹੁੰਦੀ ਆ ਜਿੱਦਾਂ ਹੁਣ, ਇਮੀਡੀਏਟਲੀ ਤਾਂ ਤੁਸੀਂ ਡਾਇਟ ਨੂੰ ਚੇਂਜ ਕਰਕੇ ਫਰਕ ਨਹੀਂ ਪੈਂਦਾ, ਪਰ ਕੁਛ ਹੋਮਿਓਪੈਥਿਕ ਦਵਾ ਖਾ ਕੇ ਫਰਕ ਪੈ ਸਕਦਾ? ਹਾਂਜੀ ਹਾਂਜੀ, ਹੋਮਿਓਪੈਥਿਕ ਤੁਹਾਨੂੰ ਰਿਲੀਫ ਦੇਏਗੀ ਤੁਹਾਡੇ ਸਿੰਪਟਮ, ਜਿੱਦਾਂ ਸਟਿਫਨੈਸ ਜ਼ਿਆਦਾ ਰਹਿੰਦੀ, ਪੇਨ ਜ਼ਿਆਦਾ ਰਹਿੰਦਾ ਆ, ਅਤੇ ਉਹਨੂੰ ਕੰਮ ਕਰੇਗੀ। ਅਤੇ ਨਾਲ ਤੁਸੀਂ ਫਿਰ ਜੇ ਡਾਇਟ ਜੋੜੋਗੇ, ਫਿਰ ਨਾਲ ਡਾਇਟ ਦਾ ਕਰੋ, ਡਾਇਟ ਜੋੜੋ, ਉਹ ਜ਼ਰੂਰੀ ਹੈ ਜੇ ਤੁਸੀਂ ਚਾਹੁੰਦੇ ਵੀ ਰਿਵਰਸ ਥੋੜ੍ਹਾ ਜਿਹਾ ਕੰਮ ਕਰਨਾ, ਹੈ ਨਾ, ਪਿੱਛੇ ਨਾਲ ਨੂੰ ਬਿਮਾਰੀ ਨੂੰ ਜਾਣਾ, ਹੈ ਨਾ, ਵੀ ਨਾ ਵਧੇ ਹੋਰ, ਰੁਕ ਤਾਂ ਉੱਥੇ ਜ਼ਰੂਰ ਜਾਏਗੀ। ਹਾਂਜੀ, ਜੇ ਤੁਸੀਂ ਆਪਣਾ ਲਾਈਫ ਸਟਾਈਲ ਬਦਲਦੇ, ਡਾਇਟ ਬਦਲਦੇ ਅਤੇ ਹੋਮਿਓਪੈਥਿਕ ਦਵਾਈ ਲੈਂਦੇ, ਉੱਥੇ ਰੁਕਦੇ, ਉੱਥੇ ਰੁਕ ਜਾਏਗੀ, ਵਧੇਗੀ ਨਹੀਂ। ਪਰ ਇੱਦਾਂ ਵੀ ਦਵਾਈ ਨਾਲ ਰਿਵਰਸ ਵੀ ਹੋ ਸਕਦੀ ਆ। ਹਾਂਜੀ ਬਿਲਕੁਲ ਬਿਲਕੁਲ, ਬਹੁਤ ਇੰਪੋਰਟੈਂਟ ਹੈ, ਹੋਪ ਤੁਹਾਨੂੰ ਸਮਝ ਪੈ ਗਈ ਹੋਗੀ, ਕਿਉਂਕਿ ਕਈ ਡਾਇਟ ਬੜੀ ਅੱਛੀ ਗੱਲ ਹੈਗੀ ਹੈ, ਇਹ ਸਾਰੀ ਬਿਮਾਰੀਆਂ ਦਾ ਇੱਕ ਤਰ੍ਹਾਂ ਇਲਾਜ ਹੈਗਾ, ਪਰ ਜ਼ਰੂਰੀ ਨਹੀਂ ਕਿ ਹਰ ਨੂੰ ਇਮੀਡੀਏਟਲੀ ਫਰਕ ਪੈ ਜਾਏ ਡਾਇਟ ਦੇ ਨਾਲ, ਟਾਈਮ ਲੱਗਦਾ ਥੋੜ੍ਹਾ। ਹਾਂ, ਟਾਈਮ ਤਾਂ ਲੱਗੇਗਾ। ਹਾਂ ਹਾਂਜੀ ਡਾਕਟਰ ਸਾਹਿਬ, ਤੁਸੀਂ ਗੱਲ ਕਰ ਰਹੇ ਸੀ ਫਿਰ ਉਹਦੀ, ਰਾਈਟ, ਸੋ ਅਸੀਂ ਕਹਿ ਰਹੇ ਸੀ ਵੀ ਟ੍ਰਾਂਸ ਫੈਟਸ ਜਿਹੜੇ ਆ,
ਤੇ ਉਹ ਤੁਹਾਨੂੰ ਬੋਡੀ ਨੂੰ ਬਹੁਤ ਨੁਕਸਾਨ ਪਹੁੰਚਾਉਂਦੇ ਆ। ਹਾਂਜੀ, ਤੇ ਇੱਕ ਹੈਗਾ ਪਾਮ ਆਇਲ। ਹੁਣ ਆਮ ਪਾਮ ਆਇਲ ਤੁਸੀਂ ਬਿਸਕਿਟ ਕੋਈ ਖਾਂਦੇ ਆ, ਕੇਕ ਖਾਂਦੇ ਆ, ਈਵਨ ਬ੍ਰੈਡ ਵਿੱਚ ਵੀ ਪਾਮ ਆਇਲ ਅੱਜ ਕੱਲ੍ਹ ਪਾਉਂਦੇ ਆ। ਅਤੇ ਪਾਮ ਆਇਲ ਜਿਹੜਾ ਇਹ ਬਹੁਤ ਸਸਤਾ ਘਟੀਆ ਆਇਲ ਆ, ਅਤੇ ਇਹ ਰੂਮ ਟੈਂਪਰੇਚਰ ਵਿੱਚ ਸੋਲਿਡ ਹੁੰਦਾ ਜੀ। ਸੋਲਿਡ ਹੁੰਦਾ, ਤੁਸੀਂ ਆਪੇ ਇਮੈਜਿਨ ਕਰੋ ਤੁਹਾਡੀ ਬੋਡੀ ਵਿੱਚ ਜਾਂਦਾ ਤੇ ਕੀ ਕਰਦਾ ਹੋਊਗਾ। ਇਹ ਖਾਸ ਕਰਕੇ ਤੁਹਾਡੀਆਂ ਨਾੜੀਆਂ ਵਿੱਚ ਜੰਮਦਾ ਜਾ ਕੇ। ਹਾਂਜੀ, ਜਿਹੜੇ ਕਹਿੰਦੇ ਵੀ ਕੋਲੈਸਟਰੋਲ ਜੰਮਦਾ ਹੈ ਨਾ, ਕੋਲੈਸਟਰੋਲ ਤੁਹਾਨੂੰ ਖਰਾਬ ਕਰਦਾ, ਉਹ ਗੱਲ ਨਹੀਂ ਹੈਗੀ। ਐਕਚੁਲੀ ਜਿਹੜੀ ਪਾਮ ਆਇਲ ਜਾਂ ਹਾਈਡਰੋਜਨੇਟਡ ਫੈਟਸ ਆ ਨਾ, ਟ੍ਰਾਂਸ ਫੈਟਸ, ਇਹ ਜ਼ਿਆਦਾ ਕੰਮ ਖਰਾਬ ਕਰਦੇ ਜੀ ਨਾੜੀਆਂ ਦਾ। ਸੋ ਇਹਨਾਂ ਤੋਂ ਬਿਲਕੁਲ ਬਚਣਾ ਚਾਹੀਦਾ। ਅਤੇ ਬਾਕੀ ਵੈਜੀਟੇਬਲ ਆਇਲ ਜਿਹੜੇ ਆ ਉਹ ਵੀ ਬਹੁਤ ਖਰਾਬ ਹੈ ਜੀ, ਵੈਜੀਟੇਬਲ ਆਇਲ। ਹਾਂਜੀ, ਉਹ ਵੀ ਘਟੀਆ, ਉਹ ਨਹੀਂ ਵਰਤਣੇ ਚਾਹੀਦੇ। ਅਤੇ ਜੋ ਆਰਟੀਫਿਸ਼ਲ ਸਵੀਟਨਰਸ ਕਈ ਲੋਕ ਵਰਤਦੇ ਆ, ਉਹ ਕਹਿੰਦੇ ਚਲੋ ਸ਼ੂਗਰ ਤੋਂ, ਸ਼ੂਗਰ ਤਾਂ ਨਾ ਖਾਂਦੇ ਆ, ਨੁਕਸਾਨ ਕਰਦੀ, ਪੇ ਵਿੱਚ ਸੈਕਰੀਨ ਪਾ ਲਓ ਹੈ ਨਾ, ਐਸਪਾਰਟੇਮ ਪਾ ਲਓ, ਕਈ ਫੂਡਸ ਵਿੱਚ ਵੀ ਉਹਨੇ ਆਲਰੇਡੀ ਐਡ ਕੀਤੇ ਹੁੰਦੇ ਆ ਆਰਟੀਫਿਸ਼ਲ ਸਵੀਟਨਰਸ। ਇਹ ਬੜੇ ਖਤਰਨਾਕ ਕੈਮੀਕਲ ਆ ਜੀ। ਰੀਅਲੀ? ਹਾਂ, ਬਹੁਤ ਜ਼ਿਆਦਾ ਖਤਰਨਾਕ ਕੈਮੀਕਲ ਆ, ਇਹ ਸ਼ੂਗਰ ਨਾਲੋਂ ਵੀ ਜ਼ਿਆਦਾ ਨੁਕਸਾਨ ਸਰੀਰ ਵਿੱਚ ਕਰਦੇ ਜਾ ਕੇ। ਸੋ ਇਹ ਬਿਲਕੁਲ ਨਹੀਂ ਲੈਣੇ ਚਾਹੀਦੇ। ਪਰ ਡਾਕਟਰ ਸਾਹਿਬ, ਮੈਂ ਫਿਰ ਨਾ ਓਨੈਸਟਲੀ ਹੁਣ ਬੜੀ ਦੁਨੀਆ ਦੇਖਦੀ ਕਾਲ ਚੱਲ ਰਿਹਾ, ਆਮ ਗਲੈਡ ਜਿੰਨੇ ਵੀ ਜੁੜੋਗੇ ਤੁਹਾਡਾ ਫਾਇਦਾ ਹੁੰਦਾ ਹੈ। ਲੋਕਾਂ ਨੇ ਨਾ ਬੜਾ ਇੱਕ ਆਪਸ਼ਨ ਲੱਭਿਆ ਹੋਇਆ, ਪਤਾ ਨਹੀਂ ਕਿਉਂ ਉਹਨਾਂ ਦੇ ਦਿਮਾਗ 'ਚ, ਮੈਂ ਆਪਣਾ ਸਵੀਟਨਰ ਪਾਉਣਾ ਅਤੇ ਮੈਨੂੰ ਕੋਈ ਰਿਸਕ ਨਹੀਂ ਹੈਗਾ, ਮੈਂ ਸੇਫ ਹੈਗਾ। ਕਿੱਦਾਂ ਕਿੱਦਾਂ ਸਵੀਟਨਰ ਪਾ ਕੇ, ਆਪਸ਼ਨ ਸ਼ੂਗਰ ਨਹੀਂ ਲੈਣੀ, ਉਹਦੇ ਨਾਲ ਸਵੀਟਨਰ ਪਾ ਲੈਂਦੇ ਨੇ ਤੇ ਉਹਨਾਂ ਦੇ ਮਨ ਚ ਹੈਗਾ ਕਿ ਮੈਂ ਬਹੁਤ ਸੇਫ ਕਰ ਰਿਹਾ, ਮੈਨੂੰ ਕੋਈ ਫਰਕ ਨਹੀਂ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਹਾਂਜੀ ਹਾਂਜੀ, ਇਹੀ ਹੈ, ਤੁਹਾਨੂੰ ਫੋਲਸ ਇੰਪ੍ਰੈਸ਼ਨ ਮਿਲ ਜਾਂਦਾ ਵੀ ਉਹ ਠੀਕ ਆ, ਪਰ ਹੈਗਾ ਉਹ ਵੀ ਗਲਤ ਹੈ ਭਾਜੀ, ਬਹੁਤ ਗਲਤ ਆ। ਇੱਕ ਮੈਂ ਤੁਹਾਨੂੰ ਹੋਰ ਐਗਜ਼ਾਮਪਲ ਦੇ ਦਿੰਦਾ, ਹੁਣ ਉਹ ਮੈਂ ਲਾਸਟ ਸ਼ੋਅ ਵਿੱਚ ਗੱਲ ਕਰਨੀ ਸੀ, ਕਾਫੀ ਕਰਨੀ ਸੀ, ਕਿਉਂਕਿ ਉਹ ਬਹੁਤ ਵੱਡਾ ਮੁੱਦਾ ਸੀ ਉਸ ਵੇਲੇ। ਤੇ ਇੱਕ ਜਿਹੜੇ ਆਪਾਂ ਫਰਾਈਂਗ ਪੈਨ ਵਰਤਦੇ ਹਨਾ, ਤੇ ਕਈ ਨੋਨ ਸਟਿਕ ਹੁੰਦੇ ਆ, ਬਿਲਕੁਲ ਉਹਨਾਂ ਦੇ ਵਿੱਚ ਉਹ ਕਾਲੀ ਜਿਹੀ ਝਾਲ ਫੇਰੀ ਹੁੰਦੀ ਆ, ਤੇ ਉਹ ਜਿਹੜੀ ਆ PTFE ਕਹਿੰਦੇ ਉਹਨੂੰ, ਉਹ ਬਹੁਤੇ ਖਤਰਨਾਕ ਕੈਮੀਕਲ ਆ। ਤੇ ਤੁਸੀਂ ਉਹ ਜਦੋਂ ਵਰਤਦੇ, ਹੌਲੀ ਹੌਲੀ ਉਹ ਘੱਸਦਾ ਰਹਿੰਦਾ, ਥੋੜੇ ਥੋੜੇ ਬਰੀਕ ਬਰੀਕ ਪਾਰਟੀਕਲ ਉਹਦੇ ਤੁਹਾਡੇ ਅੰਦਰ ਜਾਂਦੇ ਰਹਿੰਦੇ ਆ, ਤੇ ਉਹਦੇ ਨਾਲ ਬਹੁਤ ਸਿਹਤ ਖਰਾਬ ਕਰਦੀ ਆ। ਜਿਸ ਫੈਕਟਰੀ ਵਿੱਚ ਉਹ ਬਣਦੇ ਸੀ ਇਹ, ਉੱਥੇ ਕੇਸ ਹੋਏ ਆ ਵਰਕਰਾਂ ਦੇ, ਜਿਹੜੇ ਲੋਕੀ ਉੱਥੇ ਕੰਮ ਕਰਦੇ ਸੀ ਫੈਕਟਰੀ ਵਿੱਚ, ਉਹ ਬਹੁਤ ਜ਼ਿਆਦਾ ਬਿਮਾਰ ਹੋ ਗਏ ਆ, ਅਤੇ ਉਹਨੇ ਕੇਸ ਕੀਤਾ ਫੈਕਟਰੀ 'ਤੇ ਉਹਨਾਂ ਨੂੰ, ਅਤੇ ਉਹਨਾਂ ਨੂੰ ਕੰਪਨਸੇਸ਼ਨ ਮਿਲੀ। ਸੋ ਤੁਸੀਂ ਆਪੇ ਸੋਚ ਲਓ ਵੀ ਕਿੰਨੀ ਉਹ ਭਿਆਨਕ ਚੀਜ਼ ਆ, ਖਤਰਨਾਕ ਚੀਜ਼ ਆ। ਪਰ ਡਾਕਟਰ, ਬੜੀ ਇੰਪੋਰਟੈਂਟ ਗੱਲ ਹੈ, ਟਾਈਮ ਬੜੀ ਫਾਸਟ ਚੱਲ ਰਿਹਾ, ਅਸੀਂ ਬ੍ਰੇਕ ਲੈਣੇ ਅਤੇ ਫਿਰ ਅਸੀਂ ਜਾਰੀ ਰੱਖਾਂਗੇ। ਡਾਕਟਰ ਸਾਹਿਬ, ਅਸੀਂ ਜਦੋਂ ਬਿਮਾਰੀ ਹੁੰਦੀ ਹੈ ਉਹਦੇ ਕਈ ਰਸਤੇ ਹੁੰਦੇ ਨੇ, ਜਿੱਦਾਂ ਤੁਸੀਂ ਫਰਾਈ ਪੈਨ ਦੀ ਗੱਲ ਕੀਤੀ ਹੈ, ਤੁਹਾਨੂੰ ਬਿਮਾਰੀ ਲੱਗਦੀ, ਤੁਸੀਂ ਸੋਚ ਨਹੀਂ ਸਕਦੇ ਮੈਨੂੰ ਉਹਦੇ ਤੋਂ ਲੱਗੀ ਹੋਏਗੀ। ਹਾਂਜੀ ਹਾਂਜੀ, ਹੁਣ ਆਮ ਬੰਦੇ ਨੂੰ ਨਹੀਂ ਬਾਹਲਾ ਪਤਾ ਹੈਗਾ ਹੈਲਥ ਬਾਰੇ ਜਾਂ ਬਿਮਾਰੀਆਂ ਬਾਰੇ, ਸੋ ਉਹਨਾਂ ਨੂੰ ਸੁੱਝਦਾ ਨਹੀਂ ਹੈਗਾ ਵੀ ਅਸੀਂ ਇਹਦੇ ਪਹਿਲਾਂ ਇਹਦੇ ਲਈ ਕੁਛ ਕਰ ਲਈਏ ਹੈ ਨਾ, ਅਤੇ ਉਹ ਫਿਰ ਇੱਦਾਂ ਹੀ ਟਾਈਮ ਪਾਸ ਕਰਦੇ ਰਹਿੰਦੇ ਆ, ਬਿਮਾਰੀ ਵੱਧਦੀ ਰਹਿੰਦੀ ਆ, ਫਿਰ ਜਦੋਂ GP ਕੋਲ ਜਾਂਦੇ ਉਹ ਫਿਰ ਤੁਹਾਨੂੰ ਇੱਦਾਂ ਦਵਾਈਆਂ 'ਤੇ ਲਾ ਦਿੰਦੇ ਆ। ਹਾਂਜੀ, ਸੋ ਟਾਈਮ ਪਾਸ ਹੋ ਜਾਂਦਾ, ਪਰ ਜੇ ਤੁਸੀਂ ਨੈਚੁਰਲ ਇਲਾਜ ਲਈ ਉਸ ਉਹ ਆਪਸ਼ਨ ਫੜੋ ਨਾ ਉਸੇ ਵੇਲੇ, ਤਾਂ ਤੁਹਾਡੀ ਬਿਮਾਰੀ ਵਧੇਗੀ ਨਹੀਂ, ਉੱਥੇ ਦੀ ਉੱਥੇ ਰੁਕ ਜਾਏਗੀ, ਅਤੇ ਤੁਸੀਂ ਬਿਲਕੁਲ ਤੰਦਰੁਸਤ ਹੋ ਜਾਓਗੇ। ਉਹ ਰਿਵਰਸ ਵੀ ਹੋ ਸਕਦੀ, ਰਿਵਰਸ ਵੀ ਹੋ ਸਕਦੀ, ਡਾਇਬੀਟੀਜ਼ ਵੀ ਰਿਵਰਸ ਹੋ ਸਕਦੀ, ਜਿਹੜੀ ਟਾਈਪ 2 ਡਾਇਬੀਟੀਜ਼ ਆ, ਅਤੇ ਇਹ ਜਿਹੜੀ ਆਰਥਰਾਈਟਿਸ ਸ਼ੁਰੂ ਜਦੋਂ ਹੁੰਦੀ ਆ, ਇਹਨੂੰ ਅਰਲੀ ਫੜ ਲਓ ਤਾਂ ਰਿਵਰਸ ਹੋ ਜਾਂਦੀ। ਮਤਲਬ ਡਾਕਟਰ ਰਾਜ, ਬਹੁਤ ਲੋਕ ਹੈਗੇ ਜਿਹੜੇ ਚਾਹੁੰਗੇ ਕਿ ਟਾਈਪ 2 ਦੀ ਡਾਇਬੀਟੀ ਰਿਵਰਸ ਕਰਨੀ, ਕਿਉਂਕਿ ਉਹਦੇ 'ਚ ਮਤਲਬ ਥੋੜ੍ਹਾ ਤੁਹਾਡੀ ਹੋਮਿਓਪੈਥ ਦੇ ਨਾਲ ਡਾਇਟ ਦਾ ਬੜਾ ਫਰਕ ਪਏਗਾ। ਹਾਂਜੀ ਹਾਂਜੀ, ਇਹ ਕੰਬੀਨੇਸ਼ਨ ਹੈ ਭਾਜੀ। ਹਾਂਜੀ, ਇੱਕ ਤਾਂ ਹੋਮਿਓਪੈਥਿਕ ਦਵਾਈ, ਇੱਕ ਡਾਇਟ, ਹਾਂਜੀ ਇੱਕ ਕੁਛ ਸਪਲੀਮੈਂਟਸ, ਇਹ 3 ਚੀਜ਼ਾਂ ਇਕੱਠੀਆਂ ਕਰਨਗੀਆਂ ਕੰਮ, ਅਤੇ ਤੁਹਾਨੂੰ ਇਹਦੇ ਨਾਲ ਬਹੁਤ ਫਾਇਦਾ ਹੋਊਗਾ ਜੇ ਤੁਸੀਂ ਕੰਬਾਈਨ ਕਰੋਗੇ। ਤੁਸੀਂ ਐਫਰਟ ਵੀ ਪੇਸ਼ੈਂਟ ਨੂੰ ਆਪ ਪਾਉਣਾ ਪੈਂਦਾ, ਹਾਂਜੀ ਵੀ ਇਹ ਨਹੀਂ ਵੀ ਤੁਸੀਂ ਥੱਲੇ ਦਵਾਈ ਦੇ ਦੀ ਮੈਂ ਕੁਛ ਨਹੀਂ ਕਰਨਾ ਹੈਗਾ, ਹੈ ਨਾ, ਨਾਲ ਤੁਹਾਨੂੰ ਡਾਇਟ ਚੇਂਜ ਕਰੂਗੀ, ਆਪਣਾ ਲਾਈਫ ਸਟਾਈਲ ਥੋੜ੍ਹਾ ਚੇਂਜ ਕਰਨਾ ਪਏਗਾ, ਅਤੇ ਤੁਹਾਡਾ ਬਿਹਤਰ ਰਿਜ਼ਲਟ ਆਏਗਾ। ਹੁਣ ਕਈ ਲੋਕ ਮੈਡੀਸਨ ਸ਼ੁਰੂ ਕਰ ਦਿੰਦੇ ਜਾਂ ਹੋਮਿਓਪੈਥ ਸ਼ੁਰੂ ਕਰ ਦਿੰਦੇ ਨੇ, ਲੇਕਿਨ ਲਾਈਫ ਸਟਾਈਲ ਨਹੀਂ ਚੇਂਜ ਕਰਦੇ, ਫਿਰ ਕਹਿੰਦੇ ਮੈਨੂੰ ਸੂਟ ਨਹੀਂ ਕੀਤੀ ਤੇਰੀ ਗੋਲੀ, ਮੈਨੂੰ ਫਰਕ ਨਹੀਂ ਪਿਆ। ਹਾਂਜੀ ਹਾਂਜੀ, ਇੱਦਾਂ ਹੀ ਆ, ਕਈ ਹੁਣ ਜੇ ਤੁਸੀਂ ਉਹ ਗਲਤ ਚੀਜ਼ਾਂ ਖਾਈ ਜਾਂਦੇ ਆ, ਗਲਤ ਚੀਜ਼ਾਂ ਪੀ ਜਾਂਦੇ ਆ, ਤਾਂ ਉਹ ਦਵਾਈ ਦਾ ਪੂਰਾ ਅਸਰ ਨਹੀਂ ਹੁੰਦਾ ਹੈਗਾ। ਹਾਂਜੀ, ਸੋ ਤੁਹਾਡੀ ਬੋਡੀ ਐਕਚੁਲੀ ਇਹ ਐਨਰਜੀ ਬੋਡੀ ਆ, ਹਾਂਜੀ, ਤਾਂ ਜਿਹੜੀ ਹੋਮਿਓਪੈਥਿਕ ਦਵਾਈ ਉਹ ਐਨਰਜੀ ਦਵਾਈ ਆ, ਸੋ ਉਹ ਦੋਨੇ ਇੰਟਰੈਕਸ਼ਨ ਕਰਕੇ ਤੁਹਾਨੂੰ ਠੀਕ ਕਰਦੇ ਆ, ਪਰ ਜੇ ਤੁਸੀਂ ਹਾਲੇ ਵੀ ਜ਼ਹਿਰ ਆਪਣੀ ਬੋਡੀ ਸੁੱਟੀ ਜਾਂਦੇ ਆ, ਤਾਂ ਉਹ ਪੂਰਾ ਇਫੈਕਟ ਨਹੀਂ ਹੋਊਗਾ, ਹਾਂਜੀ, ਦਵਾਈ ਦਾ। ਪਰ ਡਾਕਟਰ ਸਾਹਿਬ, ਆਮ ਰੀਅਲੀ ਗਲੈਡ, ਛੋਟੀ ਗੱਲਾਂ, ਹਰ ਗੱਲਾਂ ਦਾ ਬੜਾ ਤੁਸੀਂ ਇਫੈਕਟ ਦਿੰਦੇ ਹੋ। ਦੇ ਲੋਟ ਆਫ ਪੀਪਲ ਲਾਈਕ ਮਾਈ ਸੈਲਫ, ਭਾਜੀ ਲੋਕ ਦੁਨੀਆ ਬਹੁਤ ਚਾਹ ਦੇ ਵਿੱਚ ਸਪੈਸ਼ਲੀ ਸਵੀਟਨਰ ਯੂਜ ਕਰਦੇ ਆ, ਬਹੁਤ ਸਵੀਟਨਰ। ਹਾਂ ਹਾਂ, ਚਾਹ ਵਿੱਚ ਇਹ ਇੱਦਾਂ ਹੈ ਭਾਜੀ, ਦੇਖੋ ਤੁਸੀਂ ਥੋੜ੍ਹੇ ਦਿਨ ਹੈ ਨਾ
ਇਹ ਮਿਠਾਸ ਤੋਂ ਬਿਨਾਂ ਚਾਹ ਪੀਓ ਥੋੜੇ ਦਿਨਾਂ ਬਾਅਦ ਤੁਸੀਂ ਗਿੱਜ ਜਾਣਾ ਬਿਲਕੁਲ ਹਾਂਜੀ ਤੇ ਫਿਰ ਤੁਸੀਂ ਜਦੋਂ ਪਾਉਂਦੇ ਆ ਦੁਬਾਰਾ ਟਰਾਈ ਕਰਦੇ ਆ ਤੁਹਾਨੂੰ ਫਿਰ ਬੁਰੀ ਲੱਗਣੀ ਹੈ ਬੁਰੀ ਲੱਗਦੀ ਸਹੀ ਗੱਲ ਬੁਰੀ ਲੱਗਣੀ ਸੋ ਇਹ ਥੋੜੀ ਐਫਰਟ ਕਰਨਾ ਪੈਂਦਾ ਆ ਤੇ ਤੁਸੀਂ ਫਿਰ ਗਿੱਜ ਜਾਣਾ ਬਿਨਾਂ ਸਵੀਟਨਰ ਤੋਂ ਬਿਨਾਂ ਸ਼ੂਗਰ ਤੋਂ ਚਾਹ ਤੇ ਫਿਰ ਤੁਹਾਨੂੰ ਬਿਲਕੁਲ ਸਹੀ ਲੱਗਣੀ ਹੈ ਭਾਜੀ ਟਾਈਮ ਬੜੀ ਫਾਸਟ ਜਾ ਰਿਹਾ ਅਸੀਂ ਗੱਲਬਾਤ ਕਰਾਂਗੇ ਮੈਂ ਦੁਬਾਰਾ ਨੰਬਰ ਰਿਪੀਟ ਕਰ ਦਿੰਦਾ 0121-551-1001 ਤੇ ਕਾਲ ਕਰੋ ਸਾਡੇ ਕਾਲ ਸੈਂਟਰ ਰਾਤ ਨੂੰ 10 ਵਜੇ ਤੱਕ ਖੁੱਲ੍ਹੇ ਨੇ ਅਗਰ ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰਦੇ ਹੋ ਤਾਂ ਤੁਸੀਂ ਉਹਨਾਂ ਨੂੰ ਕਹਿ ਦਿਓ ਕਿ ਕਾਲ ਪੁੱਟ ਥਰੂ ਕਰਨ ਡਾਕਟਰ ਨਾਲ ਗੱਲ ਕਰਨੀ ਹੈ ਪਲੀਜ਼ ਡੋਂਟ ਗੋ ਟੂ ਫਾਰ ਅਸੀਂ ਇੱਦਾਂ ਬੜੀ ਇੰਪੋਰਟੈਂਟ ਗੱਲ ਕਰਦੇ ਹਾਂ ਨਾਲ ਦੀ ਨਾਲ ਥੋੜ੍ਹੀ ਜਦੋਂ ਤੁਸੀਂ ਕਾਲ ਕਰਦੇ ਕੋਈ ਹੋਰ ਗੱਲ ਸ਼ੁਰੂ ਹੋ ਜਾਂਦੀ ਹੈ ਅਤੇ ਹਰ ਤਰੀਕੇ ਦਾ ਇਲਾਜ ਹੈ ਹਰ ਤਰੀਕੇ ਦਾ ਫਾਇਦਾ ਹੈਗਾ ਲੇਕਿਨ ਮੈਂ ਹੋਮਿਓਪੈਥੀ ਦੀ ਗੱਲ ਕਰਾਂਗੇ ਆਪਾਂ ਪਲੀਜ਼ ਸਟੇ ਟਿਊਨਡ ਇਨ ਥੋੜ੍ਹੀ ਬ੍ਰੇਕ ਲੈ ਕੇ ਹੁਣ ਅਸੀਂ ਵਾਪਸ ਮਿਲਦੇ ਹਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ ਬੈਕ ਇਨ ਦਾ ਸੈਕਿੰਡ ਪਾਰਟ ਅਗਰ ਤੁਸੀਂ ਹੁਣ ਦੇਖਣਾ ਸ਼ੁਰੂ ਕੀਤਾ ਡਾਕਟਰ ਰਾਜੀ ਸਾਡੇ ਨਾਲ ਅੱਜ ਹਰ ਦਫ਼ਾ ਡਿਫਰੈਂਟ ਡਿਫਰੈਂਟ ਬਿਮਾਰੀ ਦੀ ਗੱਲ ਕਰਾਂਗੇ ਅਤੇ ਅੱਜ ਵੀ ਅਸੀਂ ਗੱਲ ਕਰ ਰਹੇ ਹਾਂ ਕਿਸੇ ਤਰ੍ਹਾਂ ਦਾ ਤੁਸੀਂ ਗੱਲ ਕਰਨੀ ਹੈ ਪਲੀਜ਼ ਗੌਰ ਕਰ ਸਕਦੇ ਹੋ ਜ਼ਰੂਰੀ ਨਹੀਂ ਕਿ ਜਿਹੜੀ ਬਿਮਾਰੀ ਦੀ ਅਸੀਂ ਗੱਲ ਕਰਦੇ ਹਾਂ ਤੁਸੀਂ ਉਹਦੇ ਬਾਰੇ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਤੁਸੀਂ ਬਿਮਾਰੀ ਦੀ ਗੱਲ ਕਰਨੀ ਹੈ ਤੁਸੀਂ ਕਾਲ ਕਰ ਸਕਦੇ ਹੋ ਨੰਬਰ ਇਜ਼ ਔਨ ਦਾ ਸਕਰੀਨ ਦਰਮਿਆਨ ਸ਼ੋਅ ਤੁਸੀਂ ਕਾਲ ਕਰੋ ਜਾਂ ਰਾਤ ਨੂੰ 10 ਵਜੇ ਤੱਕ ਕਾਲ ਕਰਕੇ ਤੁਸੀਂ ਮੈਸੇਜ ਛੱਡ ਸਕਦੇ ਹੋ ਡਾਕਟਰ ਸਾਹਿਬ ਅਸੀਂ ਉਹਦੇ ਆਰਥਰਾਈਟਿਸ ਗਾਰਨ ਕਰਨ ਤੋਂ ਪਹਿਲਾਂ ਇਹ ਯੂਨੋ ਹੁਣ ਮੈਨੂੰ ਕਿੰਨੇ ਸਾਲ ਹੋ ਗਏ ਸ਼ੋਅ ਕਰਦਿਆਂ ਨੂੰ ਮੈਡੀਕਲ ਸਪੈਸ਼ਲੀ ਬੜਾ ਪਾਪੂਲਰ ਸ਼ੋਅ ਦੁਨੀਆ ਬੜੀ ਜੁੜਦੀ ਹੈ ਇਹਦੇ ਨਾਲ ਅਨ ਵਨ ਆਫ ਦੈਮ ਆਈਲ ਪੁੱਟ ਮਾਈ ਹੈਂਡ ਅਪ ਓਨੈਸਟਲੀ ਕਿ ਬੰਦੇ ਨਾ ਤੁਸੀਂ ਹੁਣ ਦਿਮਾਗ ਤੁਸੀਂ ਗੱਲ ਕੀਤੀ ਨਾ ਤਾਂ ਮੇਰੇ ਦਿਮਾਗ 'ਚ ਆਈ ਹੈ ਇਸੇ ਕਰਕੇ ਮੈਂ ਕਹਿੰਦਾ ਤੁਸੀਂ ਸ਼ੋਅ ਦੇਖੋ ਕੋਈ ਨਾ ਕੋਈ ਚੀਜ਼ ਇੱਦਾਂ ਦੀ ਡਾਕਟਰ ਜੀ ਕਹਿਣਗੇ ਤੁਹਾਡੀਆਂ ਅੱਖਾਂ ਖੁੱਲ੍ਹ ਜਾਣਗੀਆਂ ਕਿ ਵੀ ਮੈਂ ਤਾਂ ਗਲਤੀ ਕਰਦਾ ਹੈ ਭਾਜੀ ਇੰਨੀ ਛੋਟੀ ਜਿਹੀ ਉਹ ਗੋਲੀ ਹੁੰਦੀ ਹੈ ਉਹ ਘੱਟੋ ਘੱਟ 2 ਟੇਬਲ ਸਪੂਨ ਦੀ ਸ਼ੂਗਰ ਦਾ ਕੰਮ ਕਰਦੀ ਹੋ ਅਤੇ ਉਹਦੀ ਤਾਂ ਕੁਛ ਇੱਦਾਂ ਦੀ ਚੀਜ਼ ਹੋਏਗੀ ਜਿਹੜੇ ਨੁਕਸਾਨ ਕਰਦੀ ਹੈ ਹਾਂਜੀ ਭਾਜੀ ਤੁਸੀਂ ਆਪੇ ਦੇਖ ਲਓ ਇਹ ਛੋਟੀ ਜਿਹੀ ਗੋਲੀ ਜਿਹੜੀ ਹੈ ਇਹ ਕੋਈ ਨੈਚੁਰਲ ਚੀਜ਼ ਨਹੀਂ ਹੈਗੀ ਇਹ ਕੈਮੀਕਲ ਆ ਬੜਾ ਸਟਰੋਂਗ ਕੈਮੀਕਲ ਆ ਹਾਂਜੀ ਜਿਹੜਾ ਇਹ ਇੰਨੀ ਬਰੀਕ ਗੋਲੀ 2 ਚਮਚੇ ਸ਼ੂਗਰ ਦਾ ਕੰਮ ਕਰਦੀ ਹੈ ਅਤੇ ਇਹ ਲੈਬੋਰਟਰੀ ਵਿੱਚ ਬਣਾਈ ਜਾਂਦੀ ਹੈ ਹਾਂਜੀ ਸੋ ਇਹ ਪਿਓਰ ਕੈਮੀਕਲ ਆ ਇਹ ਤੁਹਾਡੀ ਬੋਡੀ ਨੂੰ ਬਹੁਤ ਨੁਕਸਾਨ ਕਰਦੀ ਹੈ ਕਈ ਕਈ ਖਤਰਨਾਕ ਬਿਮਾਰੀਆਂ ਇਹ ਤੋਂ ਪੈਦਾ ਹੁੰਦੀਆਂ ਜੀ ਪਰ ਗੱਲ ਹੈਗੀ ਵੀ ਜਿਹੜੀ ਫੂਡ ਇੰਡਸਟਰੀ ਆ ਅਤੇ ਫਾਰਮਾਸਿਊਟੀਕਲ ਇੰਡਸਟਰੀ ਆ ਇਹ ਬੜੇ ਸਟਰੋਂਗ ਆ ਅਤੇ ਇਹਨਾਂ ਦਾ ਪਾਵਰ ਬਹੁਤ ਆ ਇਸ ਮੁਲਕ ਵਿੱਚ ਅਤੇ ਗੌਰਮੈਂਟਾਂ ਨੂੰ ਇਹਨਾਂ ਦੀ ਗੱਲ ਸੁਣਨੀ ਪੈਂਦੀ ਆ ਸੋ ਇਹ ਗਲਤ ਫਾਇਦਾ ਉਠਾ ਰਹੇ ਆ ਅਤੇ ਜਿੱਦਾਂ ਮੈਂ ਕਿਹਾ ਸੀ ਭਾਈ ਬਾਇਓਕਸ ਦਵਾਈ ਸੀ ਜਿਹੜੀ ਅਤੇ ਉਹਨੂੰ ਲਾਇਸੈਂਸ ਤਾਂ ਨਹੀਂ ਦਿੱਤਾ ਟੈਸਟ ਤਾਂ ਪਹਿਲਾਂ ਕੀਤੇ ਹੁੰਦੇ ਆ ਪਰ ਕਈ ਵਾਰੀ ਉਹ ਜਦੋਂ ਟੈਸਟ ਕਰਦੇ ਉਹ ਜਿਹੜੀ ਖਤਰਨਾਕ ਇਨਫੋਰਮੇਸ਼ਨ ਹੁੰਦੀ ਉਹ ਦਬਾ ਲੈਂਦੇ ਆ ਅਤੇ ਉਹ ਲਾਇਸੈਂਸ ਲੈ ਲੈਂਦੇ ਪਾਸ ਕਰਾ ਲੈਂਦੇ ਆ ਉਹਨਾਂ ਨੂੰ ਪਤਾ ਵੀ ਹੁੰਦਾ ਵੀ ਇਹ ਦਵਾਈ ਨੁਕਸਾਨ ਕਰਦੀ ਪਰ ਫਿਰ ਵੀ ਉਹ ਲਾਇਸੈਂਸ ਲੈ ਲੈਂਦੇ ਆ ਉਹ ਫਿਰ 1-2 ਸਾਲ ਚੱਲਦੀ ਹੈ ਜਦੋਂ ਉਹਦੇ ਪਤਾ ਲੱਗਦਾ ਵੀ ਇਹਦਾ ਨੁਕਸਾਨ ਕਰਦੀ ਹੈ ਫਿਰ ਬੰਦ ਕਰ ਦਿੰਦੇ ਆ ਪਰ ਉਹ 1-2 ਸਾਲ ਵਿੱਚ ਆਪਣੇ ਪੈਸੇ ਉਹ ਪੂਰੇ ਕਮਾ ਲੈਂਦੇ ਜਿੰਨੇ ਖਰਚੇ ਹੁੰਦੇ ਮਿਲੀਅਨਸ ਆਫ ਪਾਊਂਡਸ ਲੱਗਦੇ ਕੋਈ ਦਵਾਈ ਡਿਵੈਲਪ ਕਰਨ ਲਈ ਅਤੇ ਇਹੀ ਗੱਲ ਹੁਣ ਹੋ ਰਹੀ ਆ ਜਿਹੜੀ ਹੁਣ ਵੈਕਸੀਨ ਕੱਢਣੀ ਨਹੀਂ ਕਰੋਨਾ ਲਈ ਹਾਂਜੀ ਹੁਣ ਹਰ ਮੁਲਕ ਤੇਜ਼ੀ ਤੇ ਕਰ ਰਿਹਾ ਵੀ ਅਸੀਂ ਵੈਕਸੀਨ ਤਿਆਰ ਪਹਿਲਾਂ ਕਰੀਏ ਕਿਉਂਕਿ ਜਿਹੜਾ ਪਹਿਲਾਂ ਤਿਆਰ ਕਰ ਗਿਆ ਉਹ ਪਤਾ ਨਹੀਂ ਕਿੰਨੇ ਬਿਲੀਅਨਸ ਆਫ ਪਾਊਂਡਸ ਕਮਾ ਬਣ ਗਿਆ ਇੱਕਦਮ ਬਿਲਕੁਲ ਹਾਂ ਅਤੇ ਨੋਰਮਲੀ ਜਦੋਂ ਵੈਕਸੀਨ ਬਣਾਈ ਜਾਂਦੀ ਆ 5-6 ਸਾਲ ਲੱਗਦੇ ਜੀ ਡਿਵੈਲਪ ਕਰਨੇ ਨੂੰ ਉਹਨੂੰ ਪੂਰਾ ਟੈਸਟ ਕਰਨੇ ਇਹ ਹੁਣ ਕਹਿੰਦੇ 6 ਮਹੀਨਿਆਂ 'ਚ ਹੀ ਕਰ ਦੇਣੀ ਤਿਆਰ ਹਾਂਜੀ ਸੋ ਇਹ ਤੁਸੀਂ ਆਪੇ ਦੇਖ ਲਓ ਵੀ ਇਹਦੇ ਵਿੱਚ ਕਿੱਦਾਂ ਦੀਆਂ ਚੀਜ਼ਾਂ ਵੈਕਸੀਨਸ ਵਿੱਚ ਪੈਂਦੀਆਂ ਐਲੂਮੀਨੀਅਮ ਪੈਂਦਾ ਹੈ ਕਿਸੇ ਜਾਨਵਰ ਦਾ ਬਲੱਡ ਪਏਗਾ ਕੋਈ ਟਿਸ਼ੂ ਪਏਗਾ ਹੋਰ ਕਈ ਕੈਮੀਕਲਸ ਪੈਂਦੇ ਆ ਜੀ ਉਹ ਸਿੱਧੇ ਤੁਹਾਡੀ ਬਲੱਡ ਸਟਰੀਮ ਵਿੱਚ ਟੀਕੇ ਨਾਲ ਆਉਂਦੇ ਆ ਹਾਂਜੀ ਤੁਸੀਂ ਆਪੇ ਸੋਚ ਲਓ ਤੁਹਾਡੀ ਬੋਡੀ ਕੀ ਰਿਐਕਸ਼ਨ ਕਰੇਗੀ ਉੱਦਾਂ ਹਾਂਜੀ ਹਾਲੇ ਕੱਲ੍ਹ ਪਰਸੋਂ ਹੀ ਮੈਂ ਬੱਚਾ ਦੇਖਿਆ ਜੀ ਅਤੇ ਉਹ ਕਹਿੰਦੇ 6 ਮਹੀਨੇ ਦਾ ਬੱਚਾ ਲੈ ਕੇ ਆਇਆ ਮੇਰੇ ਕੋਲ ਅਤੇ ਉਹਨੂੰ ਐਕਸਮਾ ਸੀ ਬੱਚੇ ਨੂੰ ਅਤੇ ਪੁੱਛਿਆ ਵੀ ਇਹਨੂੰ ਕਦੋਂ ਸ਼ੁਰੂ ਹੋਇਆ ਕੀ ਹੋਇਆ ਸੀ ਉਹ ਕਹਿੰਦੇ 3 ਮਹੀਨਿਆਂ ਤੋਂ ਸ਼ੁਰੂ ਹੋਇਆ ਉਹ ਤੋਂ ਪਹਿਲਾਂ ਬਿਲਕੁਲ ਇਹਦੀ ਚਮੜੀ ਸਹੀ ਸੀ ਅਤੇ ਫਿਰ ਮੈਂ ਪੁੱਛਿਆ ਵੀ ਮੈਂ ਕਿਹਾ ਟੀਕਾ ਵੀ ਲੱਗਿਆ ਸੀਗਾ ਹਾਂ ਕਹਿੰਦੇ 3 ਮੰਥਲੀ ਜਿਹੜੇ ਟੀਕੇ ਲੱਗਦੇ ਹੁੰਦੇ ਆ ਉਹ ਇਕੱਠੇ ਕਈ ਟੀਕੇ ਖਿਲਾ ਦਿੱਤੇ ਇਹਦੇ ਅਤੇ ਥੋੜ੍ਹੇ ਦਿਨਾਂ ਦੇ ਬਾਅਦ ਇਹ ਨਿਕਲੀ ਹੈ ਬਿਮਾਰੀ ਸੋ ਇਹਦਾ ਮਤਲਬ ਹੈ ਜਿਹੜੀ ਜ਼ਹਿਰ ਅੰਦਰ ਗਈ ਆ ਟੀਕੇ ਦੇ ਜਿਹੜੀ ਪੋਇਜ਼ਨਸ ਕੈਮੀਕਲਸ ਗਏ ਆ ਉਹਨਾਂ ਦਾ ਰਿਐਕਸ਼ਨ ਹੋਇਆ ਬੱਚੇ ਦਾ ਉਹ ਐਕਸਮਾ ਪੈਦਾ ਹੋ ਗਿਆ ਸੋ ਇਹ ਇੱਕ ਕੇਸ ਨਹੀਂ ਮੈਂ ਹੰਡਰਡਸ ਆਫ ਕੇਸਿਸ ਦਾ ਦੇਖੇ ਓਵਰ 40 ਈਅਰਸ ਆਫ ਐਕਸਪੀਰੀਅੰਸ ਮੇਰੀ
40 ਸਾਲਾਂ ਵਿੱਚ ਇੰਨੇ ਕੇਸ ਮੈਂ ਬੱਚਿਆਂ ਨੇ ਦੇਖੇ ਜਿਹਦੇ ਟੀਕੇ ਕਰਕੇ ਬਿਮਾਰੀ ਸ਼ੁਰੂ ਹੁੰਦੀ ਆ। ਭਾਜੀ ਪਰ ਮੇਰੇ ਮੈਨੂੰ ਨਾ ਵੈਸੇ ਬੜਾ ਫੀਲ ਹੋ ਰਿਹਾ, ਬੜਾ ਜ਼ੁਲਮ ਹੈ। ਹੁਣ ਆਪਣੇ ਬੜੇ ਬਜ਼ੁਰਗ ਹੈਗੇ ਜਿਹੜੇ ਵਿਚਾਰਿਆਂ ਨੂੰ ਨਹੀਂ ਪਤਾ ਕਿ ਹੁਣ ਜਿੱਦਾਂ ਮੈਂ ਕਹਿਣ ਲੱਗਾ ਸੀ ਭਾਜੀ, ਜਦੋਂ ਤੁਹਾਨੂੰ ਕੋਈ ਫਾਰਮਾਸਿਊਟੀਕਲ ਆਪਣੀ ਦਵਾਈ ਪ੍ਰਮੋਟ ਕਰ ਰਹੇ ਨੇ, ਉਹਨਾਂ 'ਤੇ ਤਾਂ ਵਿੱਚ ਨਹੀਂ ਹੈ, ਉਹ ਉਹਨਾਂ ਨੂੰ ਪਤਾ ਵੀ ਹੈ ਕਿ ਇਹਦਾ ਨੁਕਸਾਨ ਹੈਗਾ, ਉਹਦਾ ਸਾਈਡ ਇਫੈਕਟ ਹੈਗਾ, ਤਾਂ ਵੀ ਮਾਰਕੀਟ ਦੇ ਵਿੱਚ ਤੁਹਾਡਾ ਬ੍ਰੇਨ ਵਾਸ਼ ਕਰਕੇ ਉਹ ਵਿਕਦੀ ਹੈ। ਹੁਣ ਉਹ ਜੇ ਤਾਂ ਮੈਂ ਹਮੇਸ਼ਾ ਕਹਾਂਗਾ ਕਿ ਤੁਸੀਂ ਵੈਬਸਾਈਟ 'ਤੇ ਜਾ ਕੇ ਉਹਨੂੰ ਚੈੱਕ ਕਰੋ। ਇੱਕ ਹੋਰ ਗੱਲ ਬੜੀ ਇੰਪੋਰਟੈਂਟ ਗੱਲ ਹੈ ਭਾਜੀ, ਜਦੋਂ ਤੁਸੀਂ ਕੋਈ ਵੀ ਦਵਾ ਤੁਸੀਂ ਪੈਕਟ ਖੋਲਦੇ ਹੋ, ਉੱਥੇ ਅੰਦਰ ਲੀਫਲੈਟ ਹੁੰਦਾ, ਤੁਹਾਨੂੰ ਉਹਦੇ ਸਾਈਡ ਇਫੈਕਟ ਦੱਸਦੇ ਨੇ। ਮੈਂ ਕਹਿੰਦਾ ਓਨੈਸਟਲੀ 100 ਬੰਦਿਆਂ ਦੇ ਵਿੱਚੋਂ 2 ਬੰਦੇ ਹੋਣਗੇ ਜੋ ਉਹ ਲੀਫਲੈਟ ਪੜ੍ਹਦੇ ਨੇ, ਕਿਉਂਕਿ ਡਾਕਟਰ ਨੇ ਦਿੱਤੀ, ਉਹਦੇ 'ਤੇ ਭਰੋਸਾ ਹੋ ਜਾਂਦਾ। ਹਾਂਜੀ ਹਾਂਜੀ, ਇੱਦਾਂ ਹੀ ਆ। ਇਹ ਜਿਹੜੇ GP ਆ ਉਹਨਾਂ ਨੂੰ ਇੱਕ ਤਰ੍ਹਾਂ ਗੋਡ ਸਮਝਿਆ ਜਾਂਦਾ ਇਸ ਮਤਲਬ। ਬਿਲਕੁਲ, ਹਾਂਜੀ, ਉਹ ਜੋ ਵੀ ਕੁਛ ਕਹਿ ਦੇਣ 100% ਲੋਕ ਉਹਨਾਂ ਦੀ ਗੱਲ ਮੰਨਦੇ ਆ, ਪਰ ਉਹ ਗੋਡ ਨਹੀਂ ਹੈਗੇ, ਉਹ ਵੀ ਸਾਡੇ ਵਰਗੇ ਇਨਸਾਨ ਹੀ ਆ, ਅਤੇ ਉਹ ਵੀ ਇਹ ਫਾਰਮਾਸਿਊਟੀਕਲ ਇੰਡਸਟਰੀ ਦੇ ਅੰਡਰ ਆ। ਹਾਂਜੀ, ਜੋ ਕੁਛ ਫਾਰਮਾਸਿਊਟੀਕਲ ਇੰਡਸਟਰੀ ਉਹਨਾਂ ਨੂੰ ਦਿੰਦੀ ਪਈ ਇਸ ਬਿਮਾਰੀ ਲਈ ਇਹ ਦਵਾਈ ਵਰਤੋ, ਉਹੀ ਉਹਨੇ ਵਰਤਣੀ ਆ, ਕਿਉਂਕਿ ਹੋਰ ਉਹਨਾਂ ਕੋਈ ਆਪਸ਼ਨ ਨਹੀਂ ਹੈਗਾ। ਨੈਚੁਰਲ ਦਵਾਈਆਂ ਬਾਰੇ ਉਹਨਾਂ ਨੂੰ ਕੁਛ ਪੜ੍ਹਾਇਆ ਨਹੀਂ ਜਾਂਦਾ, ਨਾ ਉਹਨਾਂ ਨੂੰ ਕੋਈ ਡਾਇਟ ਬਾਰੇ ਦੱਸਿਆ ਜਾਂਦਾ, ਨਿਊਟ੍ਰੀਸ਼ਨ ਬਾਰੇ ਕੁਛ ਨਹੀਂ ਪੜ੍ਹਾਇਆ ਜਾਂਦਾ ਮੈਡੀਕਲ ਸਕੂਲ ਵਿੱਚ। ਸਿਰਫ ਇਹੀ ਪੜ੍ਹਾਇਆ ਜਾਂਦਾ ਵੀ ਤੁਸੀਂ ਮੈਡੀਕਲ ਐਮਰਜੈਂਸੀ ਨੂੰ ਕਿੱਦਾਂ ਹੈਂਡਲ ਕਰਨਾ, ਜੇ ਕਿਸੇ ਦੀ ਜਾਨ ਖਤਰੇ ਵਿੱਚ ਹੈ ਉਹ ਕਿੱਦਾਂ ਬਚਾਉਣੀ ਆ, ਇਹ ਮੇਨ ਉਹਨਾਂ ਦੀ ਪੜ੍ਹਾਈ ਹੁੰਦੀ ਜੀ ਹੋਸਪਿਟਲਾਂ ਵਿੱਚ। ਅਤੇ ਜਿਹੜੀਆਂ ਲੰਮੀਆਂ ਬਿਮਾਰੀਆਂ ਹੋ ਜਾਂਦੀਆਂ, ਗਠੀਆ ਹੋ ਜਾਂਦਾ ਜਾਂ ਐਸਤਮਾ ਹੋ ਜਾਂਦਾ ਜਾਂ ਐਕਸਮਾ ਹੋ ਜਾਂਦਾ, ਇਹਨਾਂ ਦਾ ਉਹਨਾਂ ਨੂੰ ਇਲਾਜ ਪੜ੍ਹਾਇਆ ਨਹੀਂ ਜਾਂਦਾ। ਸਿਰਫ ਉਹ ਜਿਹੜੀ ਫਾਰਮਾਸਿਊਟੀਕਲ ਇੰਡਸਟਰੀ ਦਵਾਈਆਂ ਬਣਾਉਂਦੇ ਉਹ ਦਿੰਦੇ ਇਹਨਾਂ ਨੂੰ ਵੀ, ਜੇ ਐਕਸਮਾ ਹੋ ਗਿਆ ਤੁਸੀਂ ਆਹ ਸਟੇਰੋਇਡ ਦੀ ਟਿਊਬ ਲਾ ਦਿਓ ਉੱਤੇ, ਇਹ ਕੰਟਰੋਲ ਕਰੋਗੀ। ਕੰਟਰੋਲ ਤਾਂ ਜ਼ਰੂਰ ਕਰੋਗੀ, ਹਾਂਜੀ, ਪਰ ਉਹ ਠੀਕ ਨਹੀਂ ਹੋਣਾ ਬੰਦੇ ਨੇ, ਜਿੰਨਾ ਚਿਰ ਲਾਈ ਜਾਂਦੇ ਉਨਾ ਚਿਰ ਦਬਾ ਛੱਡਦੇ ਆ, ਉਹਦੀ ਕੋਈ ਸੀਰੀਅਸ ਬਿਮਾਰੀ ਵੀ ਬਣ ਸਕਦੀ ਹੈ। ਵਧੀਆ, ਜਿਹੜੀ ਤੁਸੀਂ ਇੰਜੈਕਸ਼ਨਾਂ ਦੀ ਗੱਲ ਕਰਦੇ, ਬੱਚਿਆਂ ਨੂੰ ਜਿਹੜਾ ਲਗਾਉਂਦੇ ਨੇ, ਇਹ ਬ੍ਰੇਨ ਵਾਸ਼ ਕੀਤਾ ਗਿਆ, ਉਹ ਤਾਂ ਲਗਾਉਣਾ ਲੋਕਾਂ ਨੇ, ਇਹ ਟ੍ਰੈਂਡ ਬੜੇ ਸਾਲਾਂ ਤੋਂ ਚੱਲਦਾ ਆ ਰਿਹਾ। ਲੇਕਿਨ ਇੱਕ ਮੈਂ ਚੀਜ਼ ਕਹਾਂਗਾ, ਮੈਂ GP ਨੂੰ ਪੁੱਟ ਡਾਊਨ ਨਹੀਂ ਕਰਦਾ, ਮੈਂ ਕੋਈ ਡੈਮ ਨਹੀਂ ਕਰਦਾ ਉਹਨਾਂ ਨੂੰ, ਲੇਕਿਨ ਅੱਜ ਕੱਲ੍ਹ ਲੋਕ ਇੰਨੇ ਸਮਾਰਟ ਹੋ ਗਏ ਨੇ, ਆਮ ਆਦਮੀ ਨੂੰ GP ਜਿੰਨੀ ਤਾਂ ਅਕਲ ਹੁੰਦੀ ਹੋਈ ਹੈ ਭਾਜੀ, ਥੋੜ੍ਹਾ ਉਹਨਾਂ ਨੂੰ ਪਤਾ ਹੁੰਦਾ ਬਿਮਾਰੀ ਦਾ, ਕਿਉਂਕਿ ਥੋੜ੍ਹੀ ਬਹੁਤੀ ਗੱਲ ਸੁਣਦੇ ਨੇ, ਕਈ ਦਫ਼ਾ ਤੁਸੀਂ ਪ੍ਰੋਗਰਾਮ 'ਤੇ ਸਿੱਖ ਲੈਂਦੇ ਹੋ, ਅਕਾਲ ਚੈਨਲ ਸਪੈਸ਼ਲ ਦੇਖੋ, ਇੱਦਾਂ ਦੇ ਪ੍ਰੋਗਰਾਮ ਲੈ ਕੇ ਆਉਂਦੇ ਹਾਂ, ਤੁਹਾਨੂੰ ਫਾਇਦਾ ਨੁਕਸਾਨ ਦੱਸਦੇ ਹਰ ਚੀਜ਼ ਦਾ, ਅਤੇ ਜਿੱਦਾਂ ਔਰਗੈਨਿਕ ਖਾਣ ਦਾ ਤੁਹਾਡੀ ਸੇਫਟੀ ਹੈਗੀ ਹੈ, ਇਸੇ ਤਰ੍ਹਾਂ ਹੋਮੋਪੈਥੀ ਦੀ ਵੀ ਸੇਫਟੀ ਹੈਗੀ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਦੇਖਿਆ ਕਰੋ, ਕਰਨਾ ਨਹੀਂ ਕਰਨਾ ਤੁਹਾਡੀ ਮਰਜ਼ੀ ਹੈ, ਥੋੜ੍ਹਾ ਰਿਸਰਚ ਕਰਿਆ ਕਰੋ ਹਮੇਸ਼ਾ ਆਪਣਾ, ਦੇਖੋ ਕਿੱਦਾਂ ਹੋ ਸਕਦਾ। ਅਤੇ ਭਾਅ ਜੀ, ਦੂਜੀ ਗੱਲ ਮੈਂ ਵਾਪਸ ਆ ਤੋਂ ਰੈਕਸ਼ ਦੇ ਉੱਪਰ ਆਉਂਦਾ ਵਾਪਸ, ਹੁਣ ਇਹ ਜਦੋਂ ਤੁਹਾਡੇ ਹੱਥ ਪੈਰਾਂ ਜੋੜਾਂ 'ਚ ਸ਼ੁਰੂ ਹੁੰਦੀ ਹੈ, ਅਤੇ ਹੱਡੀ ਇੱਕ ਬਾਹਰ ਕਿਉਂ ਵੱਧ ਜਾਂਦੀ ਹੈ, ਡਿਸਫਿਗਰ ਹੋ ਜਾਂਦੀ ਹੈ ਨਾ? ਹਾਂਜੀ ਹਾਂਜੀ, ਉਹ ਕਿੱਦਾਂ ਗਰੋ ਹੋ ਜਾਂਦੀ ਹੈ? ਹਾਂਜੀ ਹਾਂਜੀ, ਇਹ ਜ਼ਿਆਦਾ ਰੂਮਟੋਇਡ ਆਰਥਰਾਈਟਿਸ ਹੋ ਜਾਂਦਾ। ਇਹ ਜਿਹੜਾ ਰੂਮਟੋਇਡ ਆਰਥਰਾਈਟਿਸ, ਇਹਨੂੰ ਆਟੋ ਇਮਿਊਨ ਡਿਜ਼ੀਜ਼ ਕਹਿੰਦੇ ਆ। ਇਹਦਾ ਮਤਲਬ ਹੈਗਾ ਵੀ ਤੁਹਾਡਾ ਜਿਹੜਾ ਇਮਿਊਨ ਸਿਸਟਮ ਆ, ਉਹ ਆਪਣੀ ਬੋਡੀ ਨੂੰ ਖੁਦ ਅਟੈਕ ਕਰ ਰਿਹਾ, ਜਿੱਦਾਂ ਵੀ ਉਹ ਕੋਈ ਫੋਰਨ ਚੀਜ਼ ਹੁੰਦੀ, ਜਿੱਦਾਂ ਕੋਈ ਜਰਮ ਬੈਕਟੀਰੀਆ ਅੰਦਰ ਚਲੇ ਜਾਂਦਾ, ਇਨਫੈਕਸ਼ਨ, ਉਹਨੂੰ ਤੁਹਾਡਾ ਇਮਿਊਨ ਸਿਸਟਮ ਵਾਈਟ ਬਲੱਡ ਸੈੱਲ ਛੱਡ ਕੇ ਉਹਨੂੰ ਅਟੈਕ ਕਰਦਾ ਆ। ਇਸੇ ਤਰ੍ਹਾਂ ਉਹ ਕੋਈ ਤੁਹਾਡੇ ਇੱਦਾਂ ਗਲਤ ਸਿਸਟਮ ਹੋ ਜਾਂਦਾ ਸਰੀਰ ਵਿੱਚ, ਬੋਡੀ ਆਪਣੇ ਆਪ ਨੂੰ ਅਟੈਕ ਕਰਨ ਲੱਗ ਪੈਂਦੀ ਹੈ। ਭਾਜੀ ਬਹੁਤ ਇੰਟਰਸਟਿੰਗ, ਆਪਾਂ ਗੱਲ ਕਰਦੇ ਹਾਂ, ਆਪਾਂ ਕਾਲ ਲੈ ਲਈਏ। ਹੈਲੋ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਆਪਾਂ ਕਾਲ ਬੋਲਦੇ ਹੋ, ਕਿੱਥੋਂ ਬੋਲ ਰਹੇ ਹੋ ਜੀ? ਮੈਂ ਬੋਲਵੀ ਅੰਤਮ ਤੋਂ ਬੋਲਦਾ ਹਾਂ। ਮੇਰਾ ਨਾਮ ਹਰਵਿੰਦਰਪਾਲ ਸਿੰਘ ਹੈ। ਹਰਵਿੰਦਰਪਾਲ ਸਿੰਘ ਜੀ, ਤੁਹਾਡਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ ਸੁਣ ਲਏ, ਕੀ ਪੁੱਛਣਾ ਚਾਹੁੰਦੇ ਹੋ? ਹਾਂਜੀ, ਉਹ ਵੀ ਇਹੋ ਜਿੱਦਾਂ 11 ਸਾਲਾਂ ਦਾ ਆ, ਪਰ ਉਹਦੀ ਜਿੱਦਾਂ 3 ਸਾਲਾਂ ਦੇ ਨਿਆਣੇ ਦੀ ਜਿੱਦਾਂ ਏਜ ਹੁੰਦੀ ਆ, ਉੱਥੇ ਤੱਕ ਪਹੁੰਚਿਆ ਉਹਦੇ ਕੋਲ ਔਟਿਜ਼ਮ ਆ, ਤੇ ਉਹ ਸਪੈਸ਼ਲ ਨੀਡਸ ਜਿੱਦਾਂ ਸਕੂਲ ਜਾਂਦਾ ਆ। ਜੋ ਵੀ ਹੈਗਾ ਇਹ ਜਿੱਦਾਂ ਜੀਨੈਟਿਕ ਨੀ ਹੈਗਾ, ਤਾਂ ਅਸੀਂ ਇਹ ਨੀ ਕਹਿ ਸਕਦੇ ਕਿ ਮਾਂ ਵਾਲੇ ਆ ਜਾਂ ਪੇ ਵਾਲੇ ਆ, ਜੀਨੈਟਿਕ ਏਦਾਂ ਹੋਇਆ ਇਹਨੂੰ। ਇਹ ਕਹਿੰਦੇ ਅਸੀਂ ਇਹ ਵੀ ਨੀ ਕਹਿ ਸਕਦੇ ਕਿ ਭਾਵੇਂ ਮਹੀਨੇ ਚ ਠੀਕ ਹੋ ਜਾਵੇ, ਭਾਵੇਂ ਕਈ ਸਾਲ ਲੱਗ ਜਾਣ, ਪਰ ਇਹ ਜਿੱਦਾਂ ਇਸ ਵੇਲੇ ਜਿੱਦਾਂ ਇਹਦੇ ਕੋਲ ਜਿੱਦਾਂ ਗਲੋਬਲ ਡਿਵੈਲਪਮੈਂਟਲ ਡਿਲੇ ਆ, ਤੇ ਸਾਨੂੰ ਇਹਦਾ ਕਾਫੀ ਜਿੱਦਾਂ ਫਿਕਰ ਰਹਿੰਦਾ ਆ। ਇਹ ਆ ਕਿ ਜਿੱਦਾਂ ਇਹ ਜਿੱਦਾਂ ਖਿੱਚਦਾ ਬਹੁਤ ਟੈਂਟਰਮ, ਤੇ ਇਹ ਜਿੱਦਾਂ ਇਹਦੀ ਜਿੱਦਾਂ ਗੱਲਾਂ ਵੀ ਜਿੱਦਾਂ ਪੂਰਾ ਜਿੱਦਾਂ ਨਿਆਣਾ 11 ਸਾਲਾਂ ਦਾ ਜਿੱਦਾਂ ਹੁੰਦਾ ਏਦਾਂ ਨਹੀਂ ਕਰਦਾ, ਇਹ ਜਿੱਦਾਂ ਕਾਫੀ ਡਿਲੇ ਰਿਹਾ। ਹਾਂਜੀ ਭਾਜੀ, ਸੋ ਇਹਦੇ ਬਾਰੇ ਆਪਾਂ ਕਹਿ ਸਕਦੇ ਹਾਂ ਵੀ ਔਟਿਜ਼ਮ ਜਿਹੜਾ ਇਹ ਬ੍ਰੇਨ ਡਿਵੈਲਪਮੈਂਟ ਨੂੰ ਇਹ ਰੋਕ ਦਿੰਦਾ ਉੱਥੇ ਦੀ ਉੱਥੇ,
ਤੇ ਉਮਰ ਬੱਚੇ ਦੀ ਕਾਫੀ ਹੋ ਜਾਂਦੀ ਪਰ ਉਹ ਲੱਗਦਾ ਇਦਾਂ ਹੀ ਜਿੱਦਾਂ ਪੇ ਥੋੜੀ ਉਮਰ ਦਾ ਹੁੰਦਾ ਬ੍ਰੇਨ ਨੀ ਡਿਵੈਲਪ ਹੁੰਦਾ ਹਾਂਜੀ ਹਾਂਜੀ ਤੇ ਇਹਦਾ ਇਹ ਵਨ ਆਫ ਦਾ ਰੀਜ਼ਨਸ ਮੇਰੇ ਐਕਸਪੀਰੀਅੰਸ ਵਿੱਚ ਹੈਗਾ 40 ਸਾਲ ਦੇ ਮੇਰੇ ਐਕਸਪੀਰੀਅੰਸ ਆ ਵੀ ਔਟਿਜ਼ਮ ਹੁੰਦਾ ਇਹ ਟੀਕਿਆਂ ਕਰਕੇ ਹੁੰਦਾ ਜੀ ਵੈਕਸੀਨੇਸ਼ਨ ਜਿਹੜੇ ਲੱਗਦੇ ਆ ਤੇ ਇਹ ਇੱਕ ਡਾਕਟਰ ਵੀ ਸੀਗਾ ਡਾਕਟਰ ਵੇਕਫੀਲਡ 20 ਸਾਲ ਪਹਿਲਾਂ ਦੀ ਗੱਲ ਆ ਉਹਨੇ ਰਿਸਰਚ ਵੀ ਕੀਤੀ ਸੀ ਉਹਨੂੰ ਦੱਸਿਆ ਸੀ ਵੀ ਦੇਖੋ ਆਹ ਟੀਕਾ ਦਿੱਤਾ ਸੀ ਮੀਜ਼ਲਸ ਦਾ ਤੇ ਉਹ ਬੱਚੇ ਨੂੰ ਕਰੋਨਸ ਡਿਜ਼ੀਜ਼ ਹੋ ਗਈ ਅੰਦਰਾਂ ਦੀ ਤੇ ਉਹਦੇ ਉਹਦੇ ਬਾਇਓਪਸੀ ਲੈ ਕੇ ਉਹੀ ਮੀਜ਼ਲਸ ਦਾ ਸਪੀਸੀਜ਼ ਕੱਢਿਆ ਜਿਹੜਾ ਵੈਕਸੀਨ ਵਿੱਚ ਸੀਗਾ ਉਹਨੂੰ ਸ਼ੋ ਕਰ ਦਿੱਤਾ ਉਹੀ ਪਰ ਉਹਨੂੰ ਇੰਨਾ ਬਦਨਾਮ ਕੀਤਾ ਲੋਕਾਂ ਨੇ ਹਨਾ ਮੈਡੀਕਲ ਪ੍ਰੋਫੈਸ਼ਨ ਨੇ ਉਹਨੂੰ ਇੱਥੋਂ ਛੱਡਣਾ ਪਿਆ ਜੀ ਅਮਰੀਕਾ ਚਲੇ ਗਿਆ ਉਹ ਸੋ ਇੱਦਾਂ ਦੀਆਂ ਗੱਲਾਂ ਮੰਨਦੇ ਨਹੀਂ ਹੈਗੇ ਪਰ ਹੈਗੀਆਂ ਇੱਦਾਂ ਦੀਆਂ ਗੱਲਾਂ ਇਹਦਾ ਕੀ ਹੁਣ ਸਰ ਹਾਂਜੀ ਭਾਜੀ ਤੁਸੀਂ ਇੱਦਾਂ ਕਰੋ ਕਿ ਤੁਸੀਂ ਸਵਾਲ ਪੁੱਛ ਲਿੱਤਾ ਹੁਣ ਡਾਕਟਰ ਸਾਹਿਬ ਐਕਸਪਲੇਨ ਕਰਨਗੇ ਤੁਸੀਂ ਫੋਨ ਰੱਖੇ ਨਾ ਟੀਵੀ ਤੇ ਦੇਖੋ ਥੋੜਾ ਬਹੁਤਾ ਤੇ ਜਿੰਨਾ ਕੁ ਸਮਝਾ ਸਕਣਗੇ ਔਨ ਏਅਰ ਖੁੱਲਾ ਨਹੀਂ ਸਮਝਾਇਆ ਜਾਂਦਾ ਬਾਅਦ ਦੇ ਵਿੱਚ ਤੁਹਾਨੂੰ ਵਨ ਟੂ ਵਨ ਗੱਲ ਹੋ ਸਕਦੀ ਤੁਹਾਡਾ ਨੰਬਰ ਡਾਕਟਰ ਨੂੰ ਦਿੱਤਾ ਜਾਏਗਾ ਥੈਂਕ ਯੂ ਤੁਹਾਡੇ ਕਾਲ ਕਰਨ ਦਾ ਥੈਂਕ ਯੂ ਜੀ ਜੀ ਡਾਕਟਰ ਸਾਹਿਬ ਅਜੇ ਕੀ ਹੁਣ ਇਹਦਾ ਹਾਂਜੀ ਹਾਂਜੀ ਸੋ ਕੀ ਹੋ ਸਕਦਾ ਇਹਦਾ ਇੱਦਾਂ ਵੀ ਹੋਮਿਓਪੈਥਿਕ ਦਵਾਈ ਇਹਦੇ ਕਾਫੀ ਹੈਲਪ ਕਰ ਸਕਦੀ ਆ ਪਰ ਹੋ ਸਕਦਾ ਵੀ 100% ਇਹ ਕਿਊਰ ਨਾ ਹੋਵੇ ਕਿਉਂਕਿ ਉਹ ਕਈ ਵਾਰੀ ਬ੍ਰੇਨ ਦੇ ਸੈੱਲ ਜਿਹੜੇ ਡੈਮੇਜ ਹੋ ਜਾਂਦੇ ਆ ਫਿਰ ਉਹ ਰੀਜੈਨਰੇਟ ਨਹੀਂ ਹੁੰਦੇ ਹੈਗੇ ਭਾਜੀ ਮੈਂ ਇਹ ਗੱਲ ਕਹਿਣ ਲੱਗਾ ਸੀ ਤੁਹਾਡੇ ਮੈਂ ਨਾਲ ਦੇ ਨਾਲ ਸਵਾਲ ਪੁੱਛਦਾ ਕਿਉਂਕਿ ਮੇਰਾ ਜਦੋਂ ਆਪਣੇ ਭਾਈ ਸਾਹਿਬ ਨੇ ਪੁੱਛਿਆ ਕਹਿੰਦੇ 11 ਸਾਲ ਦੀ ਉਮਰ ਹੋ ਗਈ ਇਹ ਹੁਣ ਡਿਲੇ ਵੀ ਜਿਹੜਾ ਖਰਾਬ ਨੁਕਸਾਨ ਕਰ ਗਏ ਨਾ ਹਾਂਜੀ ਹਾਂਜੀ ਉਹ ਡਿਲੇਡ ਹੋ ਗਈ ਉਹਦੀ ਡਿਵੈਲਪਮੈਂਟ ਬ੍ਰੇਨ ਦੀ ਡਿਵੈਲਪਮੈਂਟ ਹੀ ਡਿਲੇ ਹੋ ਗਈ ਤੇ ਕਈ ਬੱਚੇ ਆ ਉਹ ਤੁਰਨਾ ਨਹੀਂ ਸਿੱਖਦੇ ਹੈਗੇ ਕਿਉਂਕਿ ਉਹਨਾਂ ਦੇ ਬ੍ਰੇਨ ਵਿੱਚ ਫਰਕ ਪੈ ਜਾਂਦਾ ਹੈ ਕਈ ਬੋਲਣਾ ਨਹੀਂ ਸਿੱਖਦੇ ਹਾਲੇ ਜਿੰਨੇ ਟਾਈਮ 'ਤੇ ਉਹਨਾਂ ਬੋਲਣਾ ਚਾਹੀਦਾ ਹੈ ਸੋ ਇਹ ਡਿਲੇਡ ਮਾਈਲਸਟੋਨਸ ਇਹਨਾਂ ਨੂੰ ਕਹਿੰਦੇ ਆ ਅਤੇ ਸਭ ਕੁਝ ਪਿੱਛੇ ਪੈ ਜਾਂਦਾ ਹੈ ਅਤੇ ਇਹਦਾ ਫਿਰ ਹੋਮਿਓਪੈਥਿਕ ਦਵਾਈ ਕੁਛ ਹੈਲਪ ਕਰ ਸਕਦੀ ਹੈ ਕੁਛ ਡਾਇਟ ਇਹਦੀ ਹੈਲਪ ਕਰੇਗੀ ਇਹ ਜ਼ਰੂਰ ਹੋਊਗੀ ਕੋਈ ਆਈਟਮ ਡਾਇਟ ਵਿੱਚ ਜਿਹੜੀ ਇਹਨੂੰ ਇਫੈਕਟ ਕਰਦੀ ਉਹਨੂੰ ਖਿੱਚ ਤਾਂ ਹੀ ਆਉਂਦੀ ਹੈ ਹਾਂ ਉਹ ਕਿਉਂਕਿ ਪੂਰੀ ਤਰ੍ਹਾਂ ਹਜ਼ਮ ਨਹੀਂ ਕਰ ਸਕਦਾ ਹੈ ਨਾ ਉਹ ਫਿਰ ਕੀ ਹੁੰਦਾ ਜਿਹੜੇ ਲਾਰਜ ਫੂਡ ਪਾਰਟੀਕਲਸ ਜਿਹੜੇ ਨਹੀਂ ਹਜ਼ਮ ਹੁੰਦੇ ਉਹ ਬਲੱਡ ਸਟ੍ਰੀਮ ਚੱਲ ਜਾਂਦੇ ਭਾਅ ਜੀ ਬਲੱਡ ਸਟ੍ਰੀਮ ਚੱਲ ਜਾਂਦੇ ਆ ਅਤੇ ਉਹ ਫਿਰ ਖੁਰਾਕ ਨਹੀਂ ਸਮਝਦਾ ਉਹ ਇਮਿਊਨ ਸਿਸਟਮ ਉਹਨਾਂ ਨੂੰ ਫੋਰਨ ਬੋਡੀ ਸਮਝਦਾ ਹੈ ਅਤੇ ਉਹਨਾਂ ਨੂੰ ਅਟੈਕ ਕਰਨਾ ਸ਼ੁਰੂ ਕਰ ਦਿੰਦਾ ਜੇ ਉਹ ਅਟੈਕ ਕਰਦਾ ਉਹ ਫੋਰਨ ਪਾਰਟੀਕਲਸ ਅਤੇ ਉਹ ਫਿਰ ਇਨਫਲਮੇਸ਼ਨ ਹੋ ਜਾਂਦੀ ਕਿਤੇ ਨਾ ਕਿਤੇ ਬੋਡੀ 'ਚ ਉਹ ਬ੍ਰੇਨ ਵਿੱਚ ਵੀ ਇਨਫਲਮੇਸ਼ਨ ਹੋ ਸਕਦੀ ਕਿਸੇ ਵੀ ਅੰਗ ਵਿੱਚ ਹੋ ਸਕਦੀ ਆ ਅਤੇ ਜੇ ਹੁਣ ਤੁਹਾਡੀ ਆਂਦਰਾਂ ਵਿੱਚ ਇਨਫਲਮੇਸ਼ਨ ਹੋ ਜਾਵੇ ਉਹ ਸਮਝ ਕੇ ਹੋਰ ਫਿਰ ਤੁਹਾਡੀ ਖੁਰਾਕ ਜਿਹੜੀ ਹਜ਼ਮ ਨਹੀਂ ਪੂਰੀ ਹੁੰਦੀ ਪਰ ਡਾਕਟਰ ਰਾਜ ਮੈਂ ਬੜਾ ਜ਼ੁਰਮ ਫਿਰ ਉਹ ਲਫ਼ਜ਼ ਯੂਜ਼ ਕਰਦਾ ਹੁਣ ਜਦੋਂ ਬੱਚਾ ਛੋਟਾ 3 ਮਹੀਨਿਆਂ ਦਾ ਹੈਗਾ ਦਿਸ ਨੋ ਵੇ ਤੁਸੀਂ ਇਹਨੂੰ ਅਸੈਸ ਕਰ ਸਕੋ ਕਿ ਉਹ ਡਿਵੈਲਪ ਹੋ ਰਿਹਾ ਪ੍ਰੋਪਰ ਬ੍ਰੇਨ ਵਾਈਜ਼ ਸੋਚ ਵਾਈਜ਼ ਗੱਲ ਵਾਈਜ਼ ਉਹਨੂੰ 2-4 ਸਾਲ ਤਾਂ ਲੱਗ ਜਾਂਦੇ ਨੇ ਤੇ ਉਹ ਵੀ ਤਾਂ ਡਿਲੇ ਕਰਕੇ ਬੜਾ ਨੁਕਸਾਨ ਪਹੁੰਚ ਜਾਂਦਾ ਉਹਦੇ ਨਾਲ ਇਹਦਾ ਅਰਲੀ ਕਿਸ ਤਰ੍ਹਾਂ ਪਤਾ ਲੱਗ ਸਕਦਾ ਹਾਊ ਕੈਨ ਯੂ ਫਾਈਂਡ ਦੈਟ ਅਰਲੀ ਇਸ ਤਰ੍ਹਾਂ ਭਾਜੀ ਜੇ ਤਾਂ ਮਾਂ ਪੇ ਥੋੜੇ ਖਿਆਲ ਰੱਖਦੇ ਹਨ ਐਕਚੁਅਲੀ ਮਾਂ ਨੂੰ ਪਤਾ ਲੱਗ ਜਾਂਦਾ ਪਤਾ ਉਹਨੂੰ ਮਾਂ ਨੂੰ ਵੀ ਇਹ ਕੁਛ ਰੋਂਗ ਗਿਆ ਸਮਥਿੰਗ ਰੋਂਗ ਗਿਆ ਸ਼ੀ ਕਾਂਟ ਪੁੱਟ ਅ ਫਿੰਗਰ ਔਨ ਇਟ ਪਰ ਉਹ ਕਹਿ ਸਕਦੀ ਆ ਹਰੇਕ ਮਾਂ ਨੂੰ ਪਤਾ ਲੱਗ ਜਾਂਦਾ ਵੀ ਬੱਚਾ ਕੁਛ ਡਿਫਰੈਂਟ ਆ ਕੁਛ ਇਹ ਸਹੀ ਨਹੀਂ ਹੈਗਾ ਹੁਣ ਹਨਾ ਕੋਈ ਨਾ ਕੋਈ ਪ੍ਰੋਬਲਮ ਹੈਗਾ ਜ਼ਰੂਰ ਅਤੇ ਉਹ ਫਿਰ ਜਦ ਲਿਜਾਂਦੇ ਦਿਖਾਉਣ ਅਤੇ ਉਹ ਟੈਸਟ ਕਰਦੇ ਉਹ ਕਹਿੰਦੇ ਇਹ ਤਾਂ ਕੁਛ ਨਹੀਂ ਹੈਗਾ ਠੀਕ ਆ ਪਰ ਹੌਲੀ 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 ਜਦੋਂ ਵੱਧਦਾ ਰਹਿੰਦਾ ਪ੍ਰੋਬਲਮ ਫਿਰ ਉਹ ਕਹਿੰਦੇ ਹਾਂ ਵੀ ਹੁਣ ਇਹ ਪ੍ਰੋਬਲਮ ਇਹ ਹੈਗਾ ਪਰ ਭਾਜੀ ਬੜਾ ਫਿਰ ਉਹੀ ਗੱਲ ਹੋ ਗਈ ਜਿੱਦਾਂ ਭਾਈ ਸਾਹਿਬ ਨੇ ਦੱਸਿਆ ਉਹਨੂੰ ਸਪੈਸ਼ਲ ਨੀਡ ਸਕੂਲ 'ਚ ਪਾ ਦਿੱਤਾ ਉਹ ਤਾਂ ਫਿਰ ਇਲਾਜ ਨਾ ਹੋਇਆ ਇਲਾਜ ਨਹੀਂ ਹੈਗਾ ਉਹ ਤਾਂ ਇੱਦਾਂ ਵੀ ਇੱਕ ਕੋਪਿੰਗ ਮੈਕੇਨਿਜ਼ਮ ਆ ਉਹਦਾ ਵੀ ਚਲੋ ਇਹ ਇਸ ਪ੍ਰੋਪਰ ਸਕੂਲ 'ਚ ਨਹੀਂ ਜਾ ਸਕਦਾ ਹੈਗਾ ਇੱਧਰਲੇ ਸਕੂਲ 'ਚ ਪਾ ਦਿਓ ਇਹਨੂੰ ਅਤੇ ਇਹਨਾਂ ਦੀ ਕੋਈ ਖਾਸ ਹੈਲਪ ਨਹੀਂ ਬੱਚਿਆਂ ਦੀ ਹੁੰਦੀ ਡਿਵੈਲਪ ਹੋਣ ਦੀ ਮੈਂ ਫਿਰ ਬੇਸ਼ੱਕ ਕਹਾਂਗਾ ਓਨੈਸਟਲੀ ਇਹ ਨਹੀਂ ਕਿ ਮੈਂ ਅਸੀਂ ਸ਼ੋਅ ਕਰਦੇ ਹਾਂ ਕਾਲ ਚੈਨਲ 'ਤੇ ਐਟਲੀਸਟ ਸ਼ੋਅ ਤਾਂ ਹੁੰਦਾ ਪਿਆ ਕੋਈ ਨਾ ਕੋਈ ਫਾਇਦੇ ਦੀ ਗੱਲ ਹੁੰਦੀ ਹੈ ਅਗਰ ਤੁਹਾਡੇ ਕਿਸੇ ਦੇ ਬੱਚਾ ਸਫ਼ਰ ਵੀ ਨਹੀਂ ਕਰਦਾ ਤੁਸੀਂ ਭਾਈ ਸਾਹਿਬ ਦੀ ਗੱਲ ਸੁਣ ਕੇ ਨਾ ਤੁਸੀਂ ਆਪਣੇ ਬੱਚੇ 'ਤੇ ਧਿਆਨ ਦੇ ਸਕਦੇ ਹੋ ਪਤਾ ਲੱਗ ਸਕਦਾ ਕਿ ਬੱਚਾ ਸਲੋ ਹੈਗਾ ਕਿ ਨਹੀਂ ਹੈਗਾ ਟਾਈਮ ਨਾ ਵੇਸਟ ਹੋਵੇ ਤੁਸੀਂ ਇਮੀਡੀਏਟਲੀ ਉਹ ਚੀਜ਼ਾਂ ਦੇ ਉੱਪਰ ਗੌਰ ਕਰਨਾ ਸ਼ੁਰੂ ਕਰ ਦਿੰਦੇ ਹੋ ਪਲੀਜ਼ ਮੈਂ ਹਮੇਸ਼ਾ ਕਹਿੰਦਾ ਅੱਜ ਦੇ ਸ਼ੋਅ ਦੇਖਿਆ ਕਰੋ ਤੁਸੀਂ ਇਲਾਜ ਕਰਾਉਣਾ ਨਹੀਂ ਕਰਾਉਣਾ ਐਟਲੀਸਟ ਤੁਹਾਡੀ ਨੌਲੇਜ ਵੱਧਦੀ ਹੈ ਤੁਸੀਂ ਕਿਸੇ ਹੋਰ ਨੂੰ ਐਡਵਾਈਸ ਕਰ ਸਕਦੇ ਹੋ ਔਰ ਸਾਡੇ ਕਾਲ ਚੱਲਣ ਦੇ ਥਰੂ ਜਿੱਦਾਂ ਭਾਈ ਸਾਹਿਬ ਬੈਠਦੇ ਆ ਡਾਕਟਰ ਰਾਜ ਅਗਰ ਕਿਸੇ ਦਾ ਭਲਾ ਹੋ ਸਕੇਗਾ ਨਾ ਦਿਲ ਨੂੰ ਬੜਾ ਸਕੂਨ ਮਿਲਦਾ ਬੜਾ ਅੱਛਾ ਲੱਗਦਾ ਵੈਰੀ ਨਾਈਸ ਇਸੇ ਤਰ੍ਹਾਂ ਤੁਸੀਂ ਸਪੋਰਟ ਕਰੋ ਕਾਲ ਚੱਲਣ ਨੂੰ ਪ੍ਰੋਗਰਾਮ ਦੇਖਦੇ ਰਹੋ ਤੁਹਾਡੇ ਫਾਇਦੇਮੰਦ ਪ੍ਰੋਗਰਾਮ ਲੈ ਕੇ ਆਉਂਦੇ ਹਾਂ ਅਸੀਂ ਜੀ ਡਾਕਟਰ ਸਾਹਿਬ ਅਸੀਂ ਗੱਲ ਕਰਦੇ ਸੀ ਹੱਡੀ ਵਗੈਰਾ ਵਧਣ ਦੀ ਵੀ ਹਾਂਜੀ ਹਾਂਜੀ ਸੋ ਇਹ ਹੱਡੀ ਕਈ ਵਾਰੀ ਵੱਧ ਜਾਂਦੀ ਇੱਦਾਂ ਦੀ ਬਿਮਾਰੀ ਵਿੱਚ ਅਤੇ ਉਹ ਨੋਡਿਊਲਸ ਜੇ ਬਣ ਜਾਂਦੇ ਆ ਬੋਨ ਸਪਰਸ ਅਤੇ ਉਹਨਾਂ ਦਾ ਬਹੁਤ ਦਰਦ ਪੈਂਦਾ ਹੈ ਅਤੇ ਬਾਕੀ ਆਪਾਂ ਰੂਮਟੋਇਡ ਆਰਥਰਾਈਟਿਸ ਤੇ ਕਰ ਰਹੇ ਸੀ ਉਹਦੇ ਕੀ ਸਾਈਨਸ ਹੁੰਦੇ ਆ ਸਵੈਲਿੰਗ ਹੋ ਜਾਂਦੀ ਹੈ ਸੋਜ ਪੈ ਜਾਂਦੀ ਆ ਅਤੇ ਉੱਥੋਂ ਜੋੜ ਜਿਹੜਾ ਲਾਲ ਹੋ ਜਾਂਦਾ ਆ ਹਾਂਜੀ ਲਾਲ ਹੋ ਜਾਂਦਾ ਅਤੇ ਉਹ 'ਚੋਂ ਸੇਕ ਨਿਕਲਦਾ ਹੈ
ਤੇ ਕਈ ਲੋਕੀ ਕਹਿੰਦੇ ਮੇਰੇ ਗੋਡੇ ਚੋਂ ਸੇਕ ਨਿਕਲਦਾ ਆ, ਇਸੇ ਕਰਕੇ ਨਿਕਲਦਾ ਕਰਕੇ ਉਹ ਜਿਹੜਾ ਰਿਐਕਸ਼ਨ ਹੋ ਰਿਹਾ ਆਟੋਇਮਿਊਨ ਡਿਜ਼ੀਜ਼ ਦਾ, ਹਨਾ, ਬੋਡੀ ਆਪਣੇ ਆਪ ਨੂੰ ਅਟੈਕ ਕਰ ਰਹੀ ਆ। ਤੇ ਤੁਸੀਂ ਕਹਿੰਦੇ ਸੀ ਵੀ ਕਿਉਂ ਉਹ ਜੋੜ ਇੱਦਾਂ ਹਿੱਲ ਜਾਂਦੇ ਆ, ਤੇ ਇਹਦੀ ਵਜ੍ਹਾ ਹੈਗੀ ਵੀ ਰੂਮਟ ਆਰਥਰਾਈਟਿਸ ਵਿੱਚ ਉਹ ਹੱਡੀ ਦਾ ਨਹੀਂ ਇੰਨਾ ਪ੍ਰੋਬਲਮ ਹੁੰਦਾ ਹੈਗਾ, ਉਹ ਹੁੰਦਾ ਜਿਹੜੇ ਟੈਂਡਨਸ, ਲਿਗਮੈਂਟਸ, ਸਾਇਨੋਵੀਅਲ ਮੈਂਬਰੇਨ ਜਿਹੜੇ ਦੁਆਲੇ ਆ ਹੱਡੀਆਂ ਦੇ, ਹਨਾ, ਜਿੱਥੇ ਜੋੜ ਹੁੰਦਾ ਆ, ਜਿਹੜੇ ਉਹ ਜੋੜ ਨੂੰ ਐਕਚੁਲੀ ਇਨ ਪਲੇਸ ਰੱਖਦੇ ਆ, ਉਹਨਾਂ 'ਤੇ ਅਟੈਕ ਜਾਂਦਾ ਆ, ਅਤੇ ਉਹ ਜਦੋਂ ਡੈਮੇਜ ਹੋ ਜਾਂਦੇ ਫਿਰ ਉਹ ਜੋੜ ਆਊਟ ਆਫ ਪਲੇਸ ਹੋ ਜਾਂਦੇ ਜੀ। ਸਮਝ ਗਿਆ ਨਾ? ਬਿਲਕੁਲ, ਮੈਂ ਜਰਾ ਦੱਸ ਦਵਾਂ, ਹੁਣ ਮੈਸੇਜ ਮਿਲਿਆ, ਸਾਡੀ ਲਾਈਨਾਂ ਬਹੁਤ ਬਹੁਤ ਬਿਜ਼ੀ ਹੈ, ਅਗਰ ਅਸੀਂ ਕੋਈ ਸ਼ੋਅ ਦੇ ਵਿੱਚ ਦਰਮਿਆਨ ਤੁਹਾਡਾ ਕਾਲ ਨਹੀਂ ਲਾ ਪਏ, ਮਾਫ਼ੀ ਚਾਹਵਾਂਗੇ, ਪਲੀਜ਼ ਕਾਲ ਕਰਦੇ ਰਹੋ, ਆਪਣਾ ਮੈਸੇਜ ਛੋਟੇ, ਡਾਕਟਰ ਸਾਹਿਬ ਜ਼ਰੂਰ ਤੁਹਾਨੂੰ ਕੰਟੈਕਟ ਕਰਨਗੇ ਇਮੀਡੀਏਟਲੀ ਐਜ਼ ਸੂਨ ਐਜ਼ ਯੂ ਕੈਨ। ਕਾਲ ਕਰੀ ਜਾਵੋ, ਇਹ ਨਹੀਂ ਹੈਗਾ ਕਿ ਅਸੀਂ ਤੁਹਾਡਾ ਕਾਲ ਨਹੀਂ ਆਨਸਰ ਕੀਤਾ ਅਤੇ ਇਗਨੋਰ ਹੋਇਆ, ਤੁਹਾਡੇ ਕਾਲ ਦਾ ਜਵਾਬ ਜ਼ਰੂਰ ਦਿੱਤਾ ਜਾਵੇਗਾ ਸ਼ੋਅ ਤੋਂ ਬਾਅਦ, ਜਰਾ ਸ਼ੋਅ 'ਚ ਲੈ ਸਕੇ ਅਸੀਂ ਕੋਸ਼ਿਸ਼ ਕਰਾਂਗੇ। ਅਤੇ ਡਾਕਟਰ ਸਾਹਿਬ, ਹੁਣ ਮੈਂ ਜਿੱਦਾਂ ਦੱਸ ਕੇ ਹਟਿਆ ਨਾ, ਜਦੋਂ ਤੁਸੀਂ ਬਿਮਾਰੀ ਹੈ ਨਹੀਂ ਹੈ ਨਾ, ਤੁਸੀਂ ਇੱਕ ਪ੍ਰੋਗਰਾਮ ਦੇਖਦੇ ਹੋ, ਕੱਲ੍ਹ ਰੱਬ ਨਾ ਕਰੇ ਕਿਸੇ ਨੂੰ ਬਿਮਾਰੀ ਪੈਂਦੀ ਹੈ, ਤੁਸੀਂ ਯਾਦ ਕਰੋਗੇ ਯਾਰ ਮੈਂ ਅਕਾਲ ਚੱਲਣ 'ਤੇ ਡਾਕਟਰ ਰਾਜ ਨੇ ਇਹਦੇ ਬਾਰੇ ਗੱਲ ਕੀਤੀ ਸੀ, ਮੈਂ ਉਹਨਾਂ ਨੂੰ ਕੰਟੈਕਟ ਕਰਦੇ ਹਾਂ। ਹਾਂਜੀ ਹਾਂਜੀ, 2 ਮਹੀਨੇ 6 ਮਹੀਨੇ ਜਦੋਂ ਵੀ ਲੌਂਗ ਦਾ ਲਾਈਨ, ਉਹਦੇ ਦਿਮਾਗ ਦੇ ਵਿੱਚੋਂ ਬੈਠ ਜਾਂਦੀ ਗੱਲ ਕਿ ਇੱਥੇ ਜ਼ਿਕਰ ਹੋਇਆ ਸੀ ਇਹਦਾ। ਹਾਂਜੀ ਹਾਂਜੀ, ਕਦੋਂ ਵੀ ਕੰਟੈਕਟ ਕਰ ਸਕਦੇ, ਇਹਦਾ ਕੋਈ ਪ੍ਰੋਬਲਮ ਨਹੀਂ ਹੈਗਾ। ਬਿਲਕੁਲ, ਅਤੇ ਮੈਂ ਹੋਰ ਥੋੜ੍ਹਾ ਜਿਹਾ ਕਹਿਣਾ ਚਾਹੂੰਗਾ ਵੀ ਜੇ ਜਦੋਂ ਰੂਮਟ ਆਰਥਰਾਈਟਿਸ ਹੁੰਦਾ ਨਾ, ਅਤੇ ਉਹਨੂੰ ਇਲਾਜ ਤਾਂ ਇਹਦਾ ਕੋਈ ਹੈ ਨਹੀਂ ਗਾ GP ਕੋਲ, ਹਾਂਜੀ, ਅਤੇ ਉਹ ਸਿਰਫ ਟੈਂਪਰਰੀ ਰਿਲੀਫ ਦਿੰਦੇ ਆ, ਜਾਂ ਪੇਨ ਕਿਲਰਸ ਨਾ, ਜਾਂ ਕਿ ਸਟੈਰੋਇਡਲ ਡਰੱਗਸ ਨਾ, ਅਤੇ ਸਟੈਰੋਇਡ ਦੇ ਟੀਕੇ ਵੀ ਲਾਉਂਦੇ ਆ ਇਹ ਜੋੜ ਵਿੱਚ, ਅਤੇ ਸਟੈਰੋਇਡ ਦਾ ਟੀਕਾ ਜਿਹੜਾ ਇੱਦਾਂ ਆ ਉਹ ਟੈਂਪਰਰੀ ਤੁਹਾਨੂੰ ਰਿਲੀਫ ਮਿਲ ਜਾਂਦਾ, ਕੁਛ ਮਹੀਨੇ ਉਹ ਪੇਨ ਘੱਟ ਜਾਂਦਾ ਜੀ, ਅਤੇ ਤੁਸੀਂ ਕਹਿੰਦੇ ਚਲੋ ਮੈਂ ਤਾਂ ਠੀਕ ਹੋ ਗਿਆ, ਪਰ ਉਹ ਜਦੋਂ ਉਹਦਾ ਅਸਰ ਘੱਟਦਾ ਰਹਿੰਦਾ ਫਿਰ ਖਤਮ ਹੋ ਜਾਂਦਾ ਹੈਗਾ, ਫਿਰ ਉੱਥੇ ਦੀ ਉੱਥੇ ਤੁਸੀਂ ਫਿਰ ਆ ਜਾਂਦੇ ਆ, ਅਤੇ ਬਿਮਾਰੀ ਤੁਹਾਡੀ ਪ੍ਰੋਗਰੈਸ ਹੋ ਜਾਂਦੀ ਹੁੰਦੀ, ਜਾਤੀ ਵੱਧ ਜਾਂਦੀ ਹੈ, ਅਤੇ ਉਹਦੇ ਸਾਈਡ ਇਫੈਕਟ ਕੀ ਹੈ ਸਟੈਰੋਇਡ ਦੇ, ਤੁਹਾਡਾ ਭਾਰ ਵਧਣ ਲੱਗ ਪੈਂਦਾ ਹੈ, ਸਰੀਰ ਫੁੱਲ ਜਾਂਦਾ ਹੈ, ਕਈ ਵਾਰੀ ਤੁਸੀਂ ਦੇਖੋ ਹੁਣ ਜੇ ਸਟੈਰੋਇਡ ਦੀਆਂ ਗੋਲੀਆਂ ਖਾਂਦੇ, ਉਹਨਾਂ ਦਾ ਮੂੰਹ ਇੱਦਾਂ ਗੋਲ ਗੋਲ ਜਿਹਾ ਹੋ ਜਾਂਦਾ। ਹਾਂਜੀ, ਸੋ ਇਹ ਬੜੀ ਖਤਰਨਾਕ ਉਹ ਜ਼ਬਰਦਸਤ ਦਵਾਈ ਜਿਹੜੀ ਸਟੈਰੋਇਡ ਆ। ਡਾਕਟਰ ਰਾਜ, ਤੁਸੀਂ ਜੇ ਬੜੀ ਫਟਾਫਟ GP ਚੁਜ਼ ਕਰਦੇ ਨੇ ਜਾਂ ਕੰਸਲਟੈਂਟ ਜਿਹੜੇ ਹੁੰਦੇ ਕਿ ਗੋਡਿਆਂ ਦਾ ਆਪਰੇਸ਼ਨ ਕਰਾ ਲਓ, ਹਾਂਜੀ ਹਾਂਜੀ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਗੋਡਿਆਂ ਦਾ ਆਪਰੇਸ਼ਨ ਇਹ ਲਾਸਟ ਰਿਜ਼ੋਰਟ ਆ ਭਾਜੀ। ਹਾਂਜੀ, ਸੋ ਕਈਆਂ ਨੂੰ ਇਹ ਗੋਡਿਆਂ ਦਾ ਆਪਰੇਸ਼ਨ ਠੀਕ ਬਹਿ ਜਾਂਦਾ, ਕਈਆਂ ਨੂੰ ਨਹੀਂ ਵੀ ਬਹਿੰਦਾ, ਤੇ ਹਰੇਕ ਸਰਜਰੀ ਵਿੱਚ ਤੁਹਾਨੂੰ ਪਤਾ ਹੈ ਕਿ ਰਿਸਕ ਕੋਈ ਨਾ ਕੋਈ ਹੁੰਦੀ ਹੈ, ਕੋਈ ਤੁਹਾਡੀ ਜਾਨ ਨੂੰ ਖਤਰਾ ਹੁੰਦਾ ਹੈ ਜਦ ਤੁਸੀਂ ਆਪਰੇਸ਼ਨ ਕਰਾਉਂਦੇ ਆ, ਪਰ ਇਹ ਤਾਂ ਲਾਸਟ ਰਿਜ਼ੋਰਟ ਹੈ, ਜੇ ਤੁਹਾਨੂੰ ਹੋਰ ਕੋਈ ਨਹੀਂ ਹੀਲਾ ਮਿਲਦਾ ਹੈਗਾ ਫਿਰ ਤੁਸੀਂ ਆਪਰੇਸ਼ਨ ਕਰਾ ਲਓ, ਠੀਕ ਹੈ। ਅਤੇ ਇਹ ਇੱਕ ਦਵਾਈ ਹੋਰ ਵਰਤਦੇ ਆ, ਮੈਥੋਟ੍ਰੈਕਸੇਟ ਕਹਿੰਦੇ ਉਹਨੂੰ, ਉਹਦੇ ਵੀ ਇੰਜੈਕਸ਼ਨ ਦਿੰਦੇ ਜਾਂ ਟੀਕੇ ਲਾਉਂਦੇ ਆ, ਅਤੇ ਉਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ ਵੀ ਜਦੋਂ ਅਸੀਂ ਉਹ ਬੋਤਲ ਖੋਲ੍ਹੀ ਦੀ ਮੈਥੋਟ੍ਰੈਕਸੇਟ ਦੀ, ਹੈ ਨਾ, ਸਾਨੂੰ ਵਾਰਨਿੰਗ ਹੁੰਦੀ ਵੀ ਤੁਸੀਂ ਆਪਣੇ ਹੱਥ ਨਾ ਲਾਓ ਇਹਨੂੰ। ਰੀਅਲੀ? ਹਾਂਜੀ, ਹੱਥ ਨਾ ਲਾਓ, ਪਰ ਤੁਸੀਂ ਖਾ ਸਕਦੇ ਆ। ਓ ਮਾਈ ਗੋਡ, ਦੇਖੋ ਕਿੱਦਾਂ ਦੀ ਇਹ ਇਨਸੇਨ ਜਿਹੀ ਗੱਲ ਆ ਵੀ ਉਹਦਾ ਤੁਸੀਂ ਹੱਥ ਨਾ ਲਾਓ ਵੀ ਤੁਹਾਨੂੰ ਕੋਈ ਰਿਐਕਸ਼ਨ ਹੋਜੂਗਾ, ਉੱਦਾਂ ਕਹਿੰਦੇ ਤੁਸੀਂ ਖਾ ਲਓ ਇਹ ਦਵਾਈ ਨੂੰ। ਡਾਕਟਰ ਸਾਹਿਬ, ਕਿੰਨਾ ਨੁਕਸਾਨ ਕਰਦੀ ਹੋਏਗੀ ਅੰਦਰ? ਹਾਂਜੀ ਬਿਲਕੁਲ, ਅਤੇ ਇੰਨੇ ਸਾਈਡ ਇਫੈਕਟ ਇਹਦੇ ਹੁੰਦੇ, ਤੁਹਾਨੂੰ ਲਿਵਰ ਨੂੰ ਡੈਮੇਜ ਕਰੇਗੀ ਹੈ, ਤੁਹਾਡੇ ਵਾਲ ਝੜ ਜਾਂਦੇ ਆ ਇਹਨਾਂ, ਕਈ ਵਾਰ ਹੋਰ ਕਈ ਕੁਛ ਸਾਈਡ ਇਫੈਕਟ, ਜੇ ਤੁਸੀਂ ਇਹਦੀ ਜਿੱਦਾਂ ਤੁਸੀਂ ਕਹਿੰਦੇ ਹੈ ਨਾ ਹਰੇਕ ਦਵਾਈ ਵਿੱਚ ਲੀਫਲੇਟ ਪਾਈ ਹੁੰਦੀ ਆ, ਤੁਸੀਂ ਉਹਨੂੰ ਪੜ੍ਹ ਕੇ ਦੇਖੋ ਕਿੰਨੇ ਸਾਈਡ ਇਫੈਕਟ ਆ ਇਸ ਚੀਜ਼ ਦੇ। ਹਾਂਜੀ, ਅੰਨੇ ਵਾਹ ਨਾ ਖਾਈਓ ਦਵਾਈ, ਤੁਸੀਂ ਆਪਣੇ ਆਪ ਰਿਸਪੋਂਸੀਬਿਲਟੀ ਲਓ ਆਪਣੀ ਸਿਹਤ ਦੀ। ਬਿਲਕੁਲ, ਹਾਂਜੀ, ਜ਼ਿੰਮੇਵਾਰੀ ਤੁਸੀਂ ਆਪਣੇ GP 'ਤੇ ਨਾ ਸੁੱਟ ਦਿਓ ਸਾਰੀ, ਵੀ ਚਲੋ ਜੋ ਕੁਛ ਹੁਣ ਦਿੱਤਾ ਉਹੀ ਮੈਂ ਖਾਣਾ ਆ, ਹੋ ਜਾਊਗਾ ਠੀਕ ਹੋ ਜਾਊਗਾ, ਨਹੀਂ ਤਾਂ ਨਾ ਸੇ। ਸਿੰਪਲੈਸਟ ਦਵਾਈ ਪੈਰਾਸੀਟਾਮੋਲ ਸਭ ਦੁਨੀਆ ਖਾਂਦੀ ਹੈ, ਪਲੀਜ਼ ਅੱਜ ਮੈਂ ਤੁਹਾਨੂੰ ਮੈਸੇਜ ਦੇ ਰਿਹਾ, ਇੱਕ ਦਫ਼ਾ ਅੰਦਰ ਲੀਫਲੈਟ ਪੜ੍ਹ ਕੇ ਦੇਖਿਓ ਉਹਦੇ ਸਾਈਡ ਇਫੈਕਟ, ਤੁਸੀਂ ਪੈਰਾਸੀਟਾਮੋਲ ਖਾਣੀ ਛੱਡ ਦੋਗੇ ਵਾਪਸ। ਬਿਲਕੁਲ ਬਿਲਕੁਲ, ਇੰਨਾ ਤੁਸੀਂ ਉਹ ਡਰੂਗੇ, ਹੈ ਨਾ, ਦੇਖ ਕੇ ਸਾਈਡ ਇਫੈਕਟ। ਹਾਂ, ਅਤੇ ਤੁਹਾਨੂੰ ਉਹ ਬਾਏ ਲੋ ਇਹ ਹੁਣ ਉਹਨੂੰ ਇਹਨਾਂ ਨੂੰ ਲੀਫਲੇਟ ਪਾਉਣੀ ਪੈਂਦੀ ਹੈ ਦਵਾਈਆਂ ਵਿੱਚ, ਪਹਿਲਾਂ ਪਾਉਂਦੇ ਨਹੀਂ ਸੀ ਹੁੰਦੇ, ਪਹਿਲਾਂ ਕੁਛ ਨਾ ਸੀ ਦੱਸਦੇ ਪਈ ਇਹਦੇ ਸਾਈਡ ਇਫੈਕਟ ਕੀ ਹੈ, ਤੁਹਾਨੂੰ ਕੀ ਹੋ ਸਕਦਾ ਹੈ। ਹੁਣ ਰਿਕੁਆਇਰਮੈਂਟ ਹੋ ਗਈ, ਬਾਏ ਲੋ ਹੁਣ ਕਾਨੂੰਨ ਬਣ ਗਿਆ ਵੀ ਤੁਹਾਨੂੰ ਲਿਖਣਾ ਪਏਗਾ, ਕਿਉਂਕਿ ਬਹੁਤ ਲੋਕ ਡੈਮੇਜ ਹੁੰਦੇ ਆ। ਅਤੇ ਮੈਂ ਤੁਹਾਨੂੰ ਇਹ ਦੱਸ ਦਿੰਦਾ, ਅਤੇ ਇਹ ਸਟੱਡੀ ਕੀਤੀ ਆ ਵੀ 30% ਐਡਮਿਸ਼ਨ ਜਿਹੜੇ ਹੋਸਪਿਟਲ 'ਚ ਹੁੰਦੇ ਆ ਉਹ ਦਵਾਈਆਂ ਦੇ ਸਾਈਡ ਇਫੈਕਟ ਕਰਕੇ ਹੁੰਦੇ ਭਾਜੀ, ਦਵਾਈਆਂ ਦੇ ਸਾਈਡ ਇਫੈਕਟ ਕਰਕੇ 30% ਲੋਕ ਉੱਥੇ ਹੋਸਪਿਟਲ 'ਚ ਪਏ ਹੁੰਦੇ ਆ, ਇੰਨਾ ਇਹਦਾ ਨੁਕਸਾਨ ਹੈ ਭਾਜੀ। ਅਤੇ ਹੋਮਿਓਪੈਥਿਕ ਦਵਾਈ ਜਿਹੜੀ ਆ, ਦੇਖੋ ਉਹ ਪਿਓਰ ਐਨਰਜੀ ਦਵਾਈ ਆ, ਉਹ 'ਚ ਕੋਈ ਇੱਦਾਂ ਦਾ ਸਬਸਟੈਂਸ ਨਹੀਂ ਹੈਗਾ ਜਿਹੜਾ ਤੁਹਾਨੂੰ ਕੋਈ ਸਾਈਡ ਇਫੈਕਟ ਦੇਗਾ ਜਾਂ ਨੁਕਸਾਨ ਕਰੇਗਾ, ਉਹ ਸਿਰਫ ਤੁਹਾਡੀ ਬੋਡੀ ਦੇ ਐਨਰਜੀ ਨਾਲ ਇੰਟਰੈਕਸ਼ਨ ਕਰਕੇ ਹੀਲਿੰਗ ਰਿਐਕਸ਼ਨ ਪੈਦਾ ਕਰਦੀ ਆ। ਹਾਂਜੀ, ਸੋ ਇਹ ਦੇਖੋ ਤੁਸੀਂ 100% ਸੇਫ ਆ, ਉਹ 100% ਡੇਂਜਰਸ ਆ, ਤੁਸੀਂ ਆਪੇ ਦੇਖ ਲਓ ਕਿਹੜੀ ਬਾਤ ਨਹੀਂ ਚਾਹੀਦੀ। ਸੋ ਇਹੀ ਮੈਂ ਸਾਰਿਆਂ ਨੂੰ ਕਹਿੰਦਾ ਹੁੰਦਾ ਵੀ ਤੁਸੀਂ ਆਪਣੀ ਸਿਹਤ ਦੀ ਜ਼ਿੰਮੇਵਾਰੀ ਆਪ ਲਓ, ਹੋਰਨਾਂ 'ਤੇ ਨਾ ਸੁੱਟੋ।
ਤੁਸੀਂ ਆਪ ਡਿਸਾਈਡ ਕਰੋ ਵੀ ਤੁਸੀਂ ਕਿੱਦਾਂ ਠੀਕ ਕਰਨਾ। ਭਾਜੀ ਆਪਣੇ ਆਪ ਆਪਣੇ ਜਿਸਮ ਤੋਂ ਜ਼ਿਆਦਾ ਤੁਹਾਡੇ ਕੋਈ ਹੋਰ ਨਹੀਂ ਜਾਣਦਾ, ਤੁਸੀਂ ਬੈਸਟ ਡਾਕਟਰ ਹੋ ਆਪਣੇ ਜਿਸਮ ਦੇ। ਹਾਂ ਬਿਲਕੁਲ ਭਾਜੀ, ਤੇ ਤੁਸੀਂ ਇਹ ਦੱਸ ਸਕਦੇ ਵੀ ਇਹ ਮੈਂ ਚੀਜ਼ ਖਾਂਦਾ ਵੀ ਉਹਨੂੰ ਚੰਗੀ ਪੈਂਦੀ ਜਾਂ ਕਿ ਨਹੀਂ ਪੈਂਦੀ, ਦੂਸਰੇ ਨੂੰ ਕੀ ਪਤਾ। ਹੁਣ ਆਪਾਂ ਸਾਰੇ ਡਿਫਰੈਂਟ ਆ, ਹਾਂਜੀ, ਤੇ ਇਹ ਕਿੱਦਾਂ ਕਹਿ ਸਕਦੇ ਵੀ ਆਹ ਦਵਾਈ ਤੁਹਾਨੂੰ ਪਚ ਜਾਏਗੀ ਆ ਜਾਏਗੀ ਇਹ ਇਹਨੂੰ ਪਚ ਜਾਏਗੀ, ਤੇ ਇਹਨਾਂ ਦਾ ਜਿਹੜਾ ਸਿਸਟਮ ਹੈ ਉਹ ਤਾਂ ਵਨ ਸਾਈਜ਼ ਫਿਟਸ ਆਲ ਆ। ਇਹ ਜਦੋਂ ਤੁਸੀਂ ਸੂਟ ਲੈਣ ਜਾਂਦੇ ਸ਼ੋਪ ਵਿੱਚ, ਹਾਂਜੀ, ਉਹ ਰੈਡੀਮੇਡ ਹੁੰਦੇ ਆ ਨਾ, ਤੇ ਕਿਸੇ ਨੂੰ ਥੋੜਾ ਜਿਹਾ ਫਿੱਟ ਆ ਜਾਂਦਾ, ਕਿਸੇ ਦੇ ਥੋੜਾ ਜਿਹਾ ਖੁੱਲਾ ਹੁੰਦਾ, ਕਿਸੇ ਦੇ ਥੋੜਾ ਜਿਹਾ ਭੀੜਾ ਹੁੰਦਾ, ਐਗਜੈਕਟਲੀ ਤਾਂ ਨਹੀਂ ਹੋ ਸਕਦਾ। ਬਿਲਕੁਲ, ਜਦੋਂ ਤੁਸੀਂ ਦਰਜੀ ਕੋਲ ਜਾਂਦੇ ਹੋ ਸਮਾਉਣ, ਉਹ ਤੁਹਾਡੇ ਐਗਜੈਕਟ ਸਾਈਜ਼ ਲੈ ਕੇ ਫਿੱਟ ਕਰੇਗਾ ਤੁਹਾਡਾ, ਹਾਂਜੀ। ਸੋ ਇਹ ਫਰਕ ਹੈਗਾ ਦੇਖੋ ਜੀ। ਸੋ ਐਲੋਪੈਥੀ ਵਿੱਚ ਇਹੀ ਆ, ਤੁਹਾਨੂੰ 10 ਬੰਦੇ ਜਾਂਦੇ ਗਠੀਏ ਨਾਲ, ਆਥਰਾਈਟਿਸ ਨਾਲ, ਉਹਨਾਂ ਨੂੰ ਉਹੀ ਦਵਾਈ ਮਿਲਣੀ ਨੈਪਰੋਕਸਨ। ਬਿਲਕੁਲ ਉਹੀ ਗੱਲ ਹੈ। ਜੇ ਤੁਸੀਂ ਹੋਮਿਓਪੈਥਿਕ ਡਾਕਟਰ ਕੋਲ ਜਾਂਦੇ ਹੋ, ਤੁਹਾਨੂੰ ਬਿਲਕੁਲ ਅਲੱਗ ਅਲੱਗ ਦਵਾਈ ਮਿਲੇਗੀ ਜੀ। ਸਾਰੇ 10 ਬੰਦੇ ਆਥਰਾਈਟਿਸ ਵਾਲੇ, ਅਲੱਗ ਅਲੱਗ ਦਵਾਈ ਮਿਲ ਗਈ ਸਾਰੇ। ਪਰ ਦੂਸਰੀ ਵੱਡੀ ਗੱਲ ਹੈ ਕਿ ਉਹਦਾ ਸਾਈਡ ਇਫੈਕਟ ਨਹੀਂ, ਤੁਹਾਨੂੰ ਕੋਈ ਹੋਰ ਨੁਕਸਾਨ ਨਹੀਂ ਹੋ ਰਿਹਾ ਉਹਦੇ ਨਾਲ? ਨੁਕਸਾਨ ਨਹੀਂ ਕਦੇ ਵੀ ਕੋਈ ਹੋਏਗਾ ਜੀ, ਉਹਦੇ ਨਾਲ ਇਲਾਜ ਹੋਵੇ ਨਾ ਹੋਵੇ ਬੋਡੀ ਤੇ ਡਿਪੈਂਡ ਕਰਦਾ। ਹਾਂਜੀ, ਫਿਰ ਕਿਉਂਕਿ ਉਸ ਤੋਂ ਬਾਅਦ ਜਿੱਦਾਂ ਅਸੀਂ ਪਹਿਲਾਂ ਗੱਲ ਕੀਤੀ ਹੈ, ਜਦੋਂ ਵੀ ਤੁਸੀਂ ਕਿਸੇ ਤਰ੍ਹਾਂ ਦੀ ਦਵਾਈ ਕਿਸੇ ਵੀ ਬਿਮਾਰੀ ਲਈ ਲੈਂਦੇ ਹੋ, ਅਗਰ ਤੁਸੀਂ ਡਾਇਟ ਨੂੰ ਐਡਜਸਟ ਨਹੀਂ ਕਰਦੇ, ਉਹ ਦਵਾਈ ਕੰਮ ਨਹੀਂ ਕਰੇਗੀ। ਹਾਂਜੀ ਹਾਂਜੀ ਬਿਲਕੁਲ, ਦੈਟਸ ਰਾਈਟ। ਉਹ ਇਹ ਜ਼ਰੂਰੀ ਆ ਵੀ ਤੁਸੀਂ ਜੋ ਕੁਛ ਆਪਣੀ ਬੋਡੀ ਵਿੱਚ ਪਾਉਣਾ ਹੈ ਉਹ ਸਹੀ ਹੋਣਾ ਚਾਹੀਦਾ ਹੈ ਤੁਹਾਡੀ ਬੋਡੀ ਲਈ, ਤਾਂ ਉਹੀ ਆਪਾਂ ਕੰਸਲਟੇਸ਼ਨ ਕਰਕੇ ਦੱਸ ਸਕਦੇ ਵੀ ਤੁਹਾਨੂੰ ਆਹ ਚੀਜ਼ ਮਾਫਕ ਆ, ਆਹ ਨਹੀਂ ਮਾਫਕ ਹੈਗੀ। ਹਾਂਜੀ, ਸਾਰਿਆਂ ਨੂੰ ਇੱਕੋ ਚੀਜ਼ ਨਹੀਂ ਦੱਸ ਸਕਦੇ ਹੈਗੇ, ਪਰ ਰਫਲੀ ਆਪਾਂ ਕਹਿ ਸਕਦੇ ਵੀ ਚਲੋ ਇਹ ਚੀਜ਼ਾਂ ਸਾਨੂੰ ਪਤਾ ਹੈ ਵੀ ਸਾਰਿਆਂ ਨੂੰ ਨੁਕਸਾਨ ਕਰਦੀਆਂ। ਹਾਂਜੀ, ਜਿੱਦਾਂ ਹੁਣ ਤੁਹਾਨੂੰ ਕਹਿ ਦਿੱਤਾ ਵੀ ਸਵੀਟਨਰ ਜਿਹੜੇ ਆ ਇਹ ਸਾਰਿਆਂ ਲਈ ਨੁਕਸਾਨ ਆ, ਕਿਸੇ ਲਈ ਵੀ ਨਹੀਂ ਚੰਗੇ ਹੈਗੇ, ਪਰ ਜਿਹੜੇ ਫਾਈਨ ਕਰਨਾ ਹੈ ਨਾ, ਫਾਈਨ ਪ੍ਰਿੰਟ ਦੱਸਣਾ ਵੀ ਆਹ ਚੀਜ਼ ਤੁਸੀਂ ਖਾਸ ਖਾਣੀ, ਆਹ ਚੀਜ਼ ਤੁਸੀਂ ਖਾਸ ਨਹੀਂ ਖਾਣੀ ਹੈਗੀ, ਉਹ ਤੱਕ ਹੁਣ ਇੱਕ ਤੁਹਾਡੇ ਨਾਲ ਕੰਸਲਟੇਸ਼ਨ ਕਰਕੇ ਟਾਈਮ ਲਾ ਕੇ ਤੁਹਾਨੂੰ ਦੱਸ ਸਕਦੇ ਹਾਂ। ਹਾਂਜੀ ਭਾਜੀ, ਮੈਂ ਘੱਟੋ ਘੱਟ ਦਿਨ ਦੇ ਨਾ 10 ਕੱਪ ਚਾਹ ਦੇ ਪੀਂਦਾ ਸੀਗਾ। ਵਾਹ, ਓਨੈਸਟਲੀ ਘੱਟੋ ਘੱਟ ਹਰ ਕੱਪ ਦੇ ਵਿੱਚ, ਪਹਿਲਾਂ ਤਾਂ ਜਦੋਂ ਪੁਰਾਣੀ ਗੱਲ ਕਰਦਾ ਸ਼ੂਗਰ ਪੈਂਦੀ ਸੀ, ਉਦੋਂ ਬਾਅਦ ਸਵੀਟਨਰ ਪਾਉਣਾ ਸ਼ੁਰੂ ਹੋ ਗਿਆ। ਅਗਰ ਜੇ ਮੈਂ ਚੇਂਜ ਹੋ ਸਕਦਾ, ਕੋਈ ਵੀ ਹੋ ਸਕਦਾ, ਮੈਂ ਤੁਹਾਨੂੰ ਗਰੰਟੀ ਦਿੰਦਾ, ਕਿਉਂਕਿ ਮੈਂ ਜਾਸਤੀ 2 ਕੱਪ ਪੀਵਾਂਗਾ, ਸੁਬਹ ਬ੍ਰੇਕਫਾਸਟ ਟਾਈਮ ਤੇ ਜਾਂ ਸ਼ਾਮ ਨੂੰ 4:30 ਵਜੇ। ਅੱਛਾ, ਇੱਕ ਹੋਰ ਮੈਂ ਤੁਹਾਨੂੰ ਗੱਲ ਕਰਾਂ ਡਾਕਟਰ ਜੀ, ਇਹ ਅੱਧੀਆਂ ਬਿਮਾਰੀਆਂ ਨਾ ਬੰਦੇ ਦੇ ਮਾਇੰਡ 'ਚ ਉੱਠਦੀ ਸਾਰੀ ਗੱਲ। ਕਈ ਮੈਂ ਬੜੀ ਔਰਤਾਂ ਦੇਖੀਆਂ, ਮੇਰੇ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਵੀ ਹੁੰਦੀਆਂ ਨੇ, ਆਪਣੀ ਗ੍ਰੈਂਡ ਡਾਟਰ ਨੂੰ ਕਹਿਣਗੇ ਪੁੱਤਰ ਮੇਰਾ ਥੋੜਾ ਜਿਹਾ ਸਿਰ ਦੁਖਦਾ, ਮੈਨੂੰ ਪੈਰਾਸੀਟਮੋਲ ਦੇ ਦੇ। ਉਹ ਗੋਲੀ ਅੰਦਰ ਜਾਂਦੀ ਨਹੀਂ, ਉਹ ਕਹਿੰਦੀ ਦੇਖ ਮੈਨੂੰ ਆਰਾਮ ਆ ਗਿਆ। ਹਾਂਜੀ ਭਾਜੀ, ਹਾਂਜੀ, ਇਹਨੂੰ ਪਲੇਸੀਬੋ ਇਫੈਕਟ ਕਹਿੰਦੇ ਜੀ। ਇਹਦੀਆਂ ਵੀ ਸਟੱਡੀਜ਼, ਸਾਇੰਟੀਫਿਕ ਸਟੱਡੀਜ਼ ਹੋ ਚੁੱਕੀਆਂ, ਤੇ ਉਹਨੇ ਇੱਦਾਂ ਉਹ 2 ਗਰੁੱਪ ਬਣਾਉਂਦੇ ਆ, ਇੱਕ ਨੂੰ ਸਹੀ ਦਵਾਈ ਦੇਣੀ, ਇੱਕ ਨੂੰ ਸ਼ੂਗਰ ਟੈਬਲੇਟ ਦੇ ਦੇਣੀ। ਹਾਂਜੀ, ਤੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹਨੂੰ ਦਿੱਤੀ ਆ, ਨਾ ਉਹਨਾਂ ਨੂੰ ਖਾਣ ਵਾਲਿਆਂ ਨੂੰ ਪਤਾ ਹੁੰਦਾ, ਨਾ ਟੈਸਟ ਕਰਨ ਵਾਲਿਆਂ ਨੂੰ ਪਤਾ ਹੁੰਦਾ, ਡਬਲ ਬਲਾਈਂਡ ਸਟੱਡੀ ਕਹਿੰਦੇ ਇਹਨੂੰ। ਤੇ ਉਹ ਪਲੇਸੀਬੋ ਇਫੈਕਟ, ਫਿਰ ਉਹ ਦੇਖਦੇ ਵੀ ਜਿਹਨਾਂ ਨੂੰ ਸ਼ੂਗਰ ਦਿੱਤੀ ਸੀ ਉਹਨਾਂ ਚੋਂ ਕਈ ਉਹਨਾਂ ਚੋਂ ਵੀ ਠੀਕ ਹੋ ਜਾਂਦੇ ਆ। ਹਾਂਜੀ, ਸੋ ਮਾਇੰਡ ਤੁਹਾਡਾ ਬੜੀ ਸਟਰੋਂਗ ਚੀਜ਼ ਆ, ਜੇ ਤੁਹਾਡਾ ਵਿਸ਼ਵਾਸ ਹੈਗਾ ਆ, ਫੇਥ ਆ ਵੀ ਇਹ ਮੈਨੂੰ ਸਹੀ ਬਹੁਤ ਵਧੀਆ ਦਵਾਈ ਦੇ ਰਹੇ, ਉਹਦੇ ਦੱਸਦੇ ਹੁੰਦੇ ਵੀ ਤੁਹਾਨੂੰ ਇਹ ਨਵੀਂ ਦਵਾਈ ਨਿਕਲੀ ਆ, ਬਹੁਤ ਵਧੀਆ ਦਵਾਈ ਆ, ਉਹ 'ਚੋਂ ਕਈ ਲੋਕ ਉਹ ਸ਼ੂਗਰ ਟੈਬਲੇਟ ਨਾਲ ਹੀ ਠੀਕ ਹੋ ਜਾਂਦੇ ਜੀ। ਡਾਕਟਰ, ਮੈਂ ਤੁਹਾਨੂੰ ਹਕੀਕਤ ਦੀ ਗੱਲ ਦੱਸਦਾ, ਜਿਹੜੇ ਮੈਨੂੰ ਜਿਹਨਾਂ ਦੀ ਗੱਲ ਕਰਦਾ ਉਹਨਾਂ ਨੂੰ ਪਤਾ ਲੱਗ ਜਾਏ ਮੈਂ ਕਿਹਦੀ ਗੱਲ ਕਰਦਾ। ਇੱਕ ਲੇਡੀ ਨੂੰ ਬੜੀ ਆਦਤ ਸੀਗੀ, ਪੋਤੀ ਨੂੰ ਕਹਿੰਦੇ ਨੇ ਮੈਨੂੰ ਪੈਰਾਸੀਟਮੋਲ ਦੇ, ਪੈਰਾਸੀਟਮੋਲ ਦੇ, ਬਹੁਤ ਆਦਤ ਪੈ ਗਈ ਸੀ, ਤੇ ਉਹਨਾਂ ਨੇ ਕਿਹਾ ਕਿ ਨਾ ਦਿਆ ਕਰੋ ਨੁਕਸਾਨ ਕਰੇਗਾ, ਲੇਕਿਨ ਉਹਨੂੰ ਆਰਾਮ ਨਹੀਂ ਸੀ ਆਉਂਦਾ ਜਦ ਤੱਕ ਪੈਰਾਸੀਟਮੋਲ ਸੀ ਦਿੰਦੇ, ਮਾਇੰਡ ਦੇ ਵਿੱਚ ਸੀਗਾ ਉਹਦਾ। ਉਹਨੂੰ ਉਹਨਾਂ ਨੇ ਸਲਾਹ ਕੀਤੀ, ਉਹਨੂੰ ਨਾ ਉਹਦੀਆਂ ਮਿੱਠੇ ਦਿਆ, ਜਿੱਦਾਂ ਟਿਕ ਟੈਕ ਹੁੰਦੀ ਜਾਂ ਕੋਈ ਇੱਦਾਂ ਦੀ ਗੋਲੀ ਹੁੰਦੀ ਨਾ, ਉਹਨੂੰ 2 ਗੋਲੀਆਂ ਉਹ ਦੇ ਦਿੱਤੀਆਂ। ਮੈਡੀਸਨ ਨਹੀਂ ਸੀਗੀ ਉਹਨੇ ਪਾਣੀ ਦੇ ਨਾਲ ਉਹ ਗੋਲੀ ਲਿੱਤੀ, 10 ਮਿੰਟਾਂ ਬਾਅਦ ਕਹਿੰਦੀ ਦੇਖਿਆ ਪੁੱਤਰ ਮੈਨੂੰ ਫਰਕ ਪੈ ਗਿਆ। ਹੈ, ਉਦੋਂ ਸਾਰੇ ਹੱਸਣ ਲੱਗ ਗਏ। ਇਹ ਇੱਕ ਤੇ ਨਾ ਜਿਹੜਾ ਮਾਇੰਡ ਹੈ ਨਾ ਤੁਹਾਡਾ, ਉਹ ਬੜਾ ਕੰਟਰੋਲ ਕਰਦਾ ਤੁਹਾਡੇ ਮਾਇੰਡ ਦੇ ਵਿੱਚ, ਬੜੀ ਪਾਵਰਫੁਲ ਚੀਜ਼ ਹੈ ਭਾਜੀ ਮਾਇੰਡ। ਇਹ ਮੈਂ ਤੁਹਾਨੂੰ ਜਦੋਂ ਆਪਾਂ ਦੂਸਰਾ ਪ੍ਰੋਗਰਾਮ ਕੀਤਾ ਸੀ ਨਾ, ਦੱਸਿਆ ਵੀ ਤੁਹਾਡੇ ਇਮੋਸ਼ਨਸ ਜਿਹੜੇ ਆ ਉਹ ਕਿੱਦਾਂ ਇਫੈਕਟ ਕਰਦੇ ਆ। ਸੋ ਇਹ ਇਹ ਆਥਰਾਈਟਿਸ ਸ਼ੁਰੂ ਕਿੱਦਾਂ ਹੁੰਦਾ ਹੈ ਨਾ, ਵੀ ਇਹ ਵੀ ਉੱਥੇ ਕੰਮ ਆ ਜਾਂਦਾ ਹੈ ਵੀ ਇਮੋਸ਼ਨਸ 'ਤੇ ਨੰਬਰ 1 ਹੁੰਦਾ ਆ। ਕਿਸੇ ਨੂੰ ਬਹੁਤ ਸ਼ੌਕ ਲੱਗਾ ਕਿਸੇ ਗੱਲ ਦਾ, ਕੋਈ ਮੌਤ ਹੋ ਗਈ ਘਰ ਵਿੱਚ, ਉੱਥੋਂ ਅੱਛਾ ਉਹਦੇ ਨਾਲ ਵੀ ਉੱਥੇ ਬਿਮਾਰੀ ਸ਼ੁਰੂ ਉੱਥੋਂ ਹੋ ਜਾਂਦੀ ਹੈ ਭਾਜੀ, ਹੌਲੀ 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 ਵੱਧਦੀ ਰਹਿੰਦੀ ਹੈ। ਫਿਰ ਕਹਿੰਦੇ ਹੁਣ ਤੈਨੂੰ ਆਥਰਾਈਟਿਸ ਹੋ ਗਿਆ, ਜਾਂ ਕਿਸੇ ਨੂੰ ਬੈਡ ਨਿਊਜ਼ ਮਿਲੀ, ਹਾਂਜੀ, ਅਤੇ ਉਹਦਾ ਸਾਹ ਰੁਕ ਗਿਆ ਉਹਦੇ ਨਾਲ ਸ਼ੌਕ ਨਾਲ, ਹਾਂਜੀ, ਅਤੇ ਉਹ ਤਾਂ ਹੁਣ ਤੁਹਾਨੂੰ ਐਸਤਮਾ ਹੋ ਗਿਆ। ਹਾਂਜੀ, ਉਹ ਸ਼ੌਕ ਤੋਂ ਵੀ ਇੱਦਾਂ ਦੀਆਂ ਬਿਮਾਰੀਆਂ ਪੈਦਾ ਹੋ ਜਾਂਦੀਆਂ। ਹਾਂਜੀ, ਕਿਸੇ ਨੂੰ ਬਹੁਤ ਕ੍ਰੋਧ ਆਇਆ ਵੀ ਮੈਨਾਂ ਇਹ ਨਹੀਂ ਗਲਤ ਕੀਤਾ, ਮੇਰੇ ਨਾਲ ਬੇਇਨਸਾਫ ਕੀਤਾ, ਅਤੇ ਉਹ ਗੁੱਸੇ ਨਾਲ ਹੀ ਬੰਦਾ ਬਿਮਾਰ ਹੋ ਜਾਂਦਾ ਹੈ, ਹੌਲੀ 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 ਉਹਦਾ ਕੋਈ ਹੋਰ ਬਿਮਾਰੀ ਚਮੜੀ 'ਤੇ ਆ ਜਾਂਦੀ ਹੈ।